संसार व्यापार संसार की सार लैनी, संसार व्यापार संगठन की सार लैनी, नवें समय की नवी वंगार तैनू हंबला मार किसाना होशियार हो जा, पैगी सेंटर की फेर ललकार तैनू ललकारिया। पहला भी कई ने कई बारी खाणी मूँह दी पई, पर सारिया नू अहमद शाह अब्दाली गजबनी जय ते लंडन दे कई हथियारिया नू पहला वांग हथियार की लोड़ है नहीं, चकना पैना ज्ञान हथियार तैनू हंबला मार किसाना होशियार हो जा, पैगी सेंटर की फेर ललकार तैनू, पैगी सेंटर की फेर ललकार तैनू। हरनेक सिंह भंडार साहब दी लाइनां ने जी, लैके हाजिर हाँ मैं जगतार सिंह जैगी। सब तो पहले जस पंजाबी देखने वाले ते पंजाबी माँ बोली नू प्यार करने वाले प्यारे प्यारे पंजाबियों नू मेरे वालों हमेशा की तरह प्यार भरी सत श्री अकाल नमस्कार आदाब सलाम हैलो हते नाल नाल बहुत बहुत निघा स्वागत जी अज्ज दे इस लाइव शो दे विच। लाइव शो दे विच भी करांगे अज्ज गल्लां बातां ते नाल नाल साडे नाल मेहमान जुड़नगे और विशा लै के गल करांगे। पर जाण तों पहलां मेहमान वल जां विशे वल मैं बहुत दुख प्रगट करना चाहुंदा साडी सारी टीम वल्लों जस ब्रॉडकास्टिंग पूरे पंजाबियों वल्लों। सैन होजे दे विच जिहड़ी गोली कांड अज्ज सवेरे तड़के होया, अठ बंदे जिहदे विच मर गए दसे जांदे ने ते जिहने गोली चलाई सी ओह वी मर गया। इह जाणी कि एक साल होया फलॉयड जिहड़ा पिछे जे पुलिस कोल मरिया सी एक साल पहलां ते उहदी समझ लो बरसी सीगी कह लो, ते उस मौके ते एडा वड्डा हादसा वापरिया, एडी वड्डी घटना वापरी है। होर कोई अपडेट होई ते तुहानूं नाल नाल करदे रहांगे, तुहाडे कोल कोई अपडेट होवे तां तुसीं कर सकदे हो। लो जी हुण आपां अज दे विशे वल जिहड़ा चलते हैं। किसानां दे वी 6 महीने हो गए जी, अज 26 मई है, कल उत्थे सी 26 मई अपने अज आ, ते 26 मई नूं 6 महीने कहिंदे किसानां नूं वी हो गए लगभग 360 दिन, 6 ते 18 180 दिन हो गए जी। ते उत्थे वी पूरा जोश है, सारे अज दा प्रोग्राम साडा किसानां नूं समर्पित रहेगा, क्योंकि जदों मैं अंजाण साहब नाल गल कीती तो कहिंदे वी 6 महीने किसानां नूं हो गए ने, ते मैं वी किसानां दे हक की गल करनी चाहुंदा। फिर मेरे नाल मेहमान जिहड़े जुड़दे ने ओह वी किसानां दे हक विच दिल्ली वी जाके आए ने, किसानां दे हक विच लिखदे वी ने, किते वजों ओह बेशक डॉक्टर ने पर असल दे विच ओह पंजाब दे हितैषी ने, पंजाब दे चिंतक ने, किसानां दे हक की हमेशा गल करदे ने। सो मेरे नाल शुरू दे विच ही जुड़नगे डॉक्टर साहब, डॉक्टर गुरप्रीत धुग्गा साहब, फेयरफील्ड इन्हां दी प्रैक्टिस है, इन्हां नाल जनरल गलबात भी करांगे, इन्हां कोलों सेहत बारे भी जाणांगे ते इन्हां नाल किसानां दी गलबात भी करांगे। करदे हां स्वागत डॉक्टर गुरप्रीत धुग्गा साहब दा जी। डॉक्टर साहब सत श्री अकाल जी, बहुत बहुत स्वागत जी। सत श्री अकाल जी साहब, पहलां तां बहुत बहुत स्वागत जी, अज अपना सब बनिया तुहाडे नाल गलबात करन दा ते अगे तो इस तरह करदे रहांगे। ते तुसीं किते वजों बेशक डॉक्टरी फील्ड है तुहाडा, एम डी हो तुसीं, पर ओवरऑल तुसीं हर फील्ड दे विच विचरदे हो, चाहे वह सोशल कोई गल होवे, चाहे कोई अपनी किसानां दी गल होवे, चाहे कोई एंटरटेनमेंट की गल हो, चाहे कोई सभ्याचार की गल हो, हर फील्ड दे विच तुसीं विचरदे हो। पहलां असीं गल कित्थों शुरू करिए, असीं करदे गल शुरू अज जिहड़ा अज ग्राउंड ब्रेकिंग जिहड़ी कीती है, तुसीं वी उत्थें मौजूद सी, असीं वी गए सीगे, बड़ी माण वाली गल हैगी जी कि मरसड कॉलेज दे विच जिहड़ा अज ग्राउंड ब्रेकिंग जिहनूं आपां पंजाबी च उधर नीह पत्थर कह दिंदे पर इधर जमीन पट्टी नूं इह उद्घाटन कहिंदे ने, ते कैलीफोर्निया दी गवर्नर वी उत्थे आई सी। मरसड कॉलेज दे विच जिहड़ा राज कालों एग्रीकल्चर एंड टैक्नीकल कंपलैक्स बनिया बन रहा उत्थे उहदा अज उद्घाटन सीगा, ते उत्थे तुसीं वी मौजूद सी। पहलां तो दो लाइनां जी जरूर साडे पंजाबियां वास्ते माण दी गल है, राज कालों जी वास्ते जरूर कहो कुछ। ਹਾਂਜੀ ਭਾਜੀ, ਤੁਸੀਂ ਬਹੁਤ ਸੋਹਣਾ ਟੌਪਿਕ ਸ਼ੁਰੂ ਕੀਤਾ ਕਿ ਸਾਡੇ ਸਾਰਿਆਂ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਅੱਜ ਜੋ ਮਰਸਡ ਕਾਲਜ ਦੇ ਵਿੱਚ ਰਾਜ ਕਾਲੂ ਐਗਰੀਕਲਚਰ ਐਂਡ ਟੈਕਨੀਕਲ ਸੈਂਟਰ ਦਾ ਜੋ ਗਰਾਊਂਡ ਬ੍ਰੇਕਿੰਗ ਸੈਰੇਮਨੀ ਸੀ ਉਹ ਇੱਕ ਕਾਲੂ ਫੈਮਿਲੀ ਲਈ ਵੀ ਸਾਡੀ ਸਾਰੀ ਕਮਿਊਨਿਟੀ ਦਾ ਮਾਣ ਨਾਲ ਬੜਾ ਸਿਰ ਉੱਚਾ ਹੋਇਆ ਉਹਦੇ ਨਾਲ, ਕਿਉਂਕਿ ਦੇਖੋ ਆਪਾਂ ਇਸ ਕੰਟਰੀ 'ਚ ਰਹਿੰਦੇ ਹਾਂ, ਇੱਥੇ ਇਹ ਸਾਡਾ ਆਪਣਾ ਮੁਲਕ ਹੈ, ਹੁਣ ਇੱਥੇ ਸਾਨੂੰ ਜ਼ਰੂਰ ਮੇਨ ਸਟ੍ਰੀਮ ਅਮੈਰੀਕਨ ਦੇ ਵਿੱਚ ਇਨਵੋਲਵ ਹੋਣਾ ਚਾਹੀਦਾ। ਸੋ ਇੱਦਾਂ ਦੀਆਂ ਜਿਹੜੀਆਂ ਕਮਿਊਨਿਟੀ ਦੇ ਯੂਨੀਵਰਸਿਟੀਜ਼ ਕਾਲਜਿਸ ਜਿੱਥੇ ਸਾਡੀ ਕੰਟਰੀਬਿਊਸ਼ਨ ਨਾਲ ਕੋਈ ਫਰਕ ਪੈ ਸਕਦਾ ਜੇ ਸਕਦਾ ਤਾਂ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਉਹਦੇ ਨਾਲ ਸਾਨੂੰ ਸਾਰੀ ਕਮਿਊਨਿਟੀ ਨੂੰ ਇੱਕ ਬੜਾ ਵੱਡਾ ਫਾਇਦਾ ਹੁੰਦਾ, ਸਾਡੇ ਆਪਣੀਆਂ ਜਨਰੇਸ਼ਨਸ ਨੂੰ ਫਾਇਦਾ ਹੁੰਦਾ, ਪਲੱਸ ਜਿਹੜੇ ਜਦੋਂ ਆਪਾਂ 9/11 ਤੋਂ ਬਾਅਦ ਜਿਹਨਾਂ ਨੂੰ ਯਾਦ ਹੋਊਗਾ ਕਿ ਹੇਟ ਕ੍ਰਾਈਮਸ ਦਾ ਬੜਾ
ਉਦੋਂ ਇੱਕ ਇੱਕ ਬੜੀ ਵੱਡੀ ਸਮੱਸਿਆ ਸੀ। ਹੁਣੇ ਤੁਸੀਂ ਸੈਨਾ ਜੀ ਜੀ ਦੀ ਜੋ ਗੱਲ ਹੋਇਆ ਸਵੇਰੇ ਮਾੜੀ ਘਟਨਾ ਉਹਦੇ ਬਾਰੇ ਵੀ ਗੱਲ ਕੀਤੀ, ਇਹ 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 ਕੰਮ ਜਿਹੜੇ ਨੇ ਤਾਂ ਹੀ ਥੋੜ੍ਹਾ ਜਿਹਾ ਘੱਟ ਸਕਦੇ ਆ ਜੇ ਲੋਕਾਂ ਨੂੰ ਸਾਡੇ ਬਾਰੇ ਵੱਧ ਤੋਂ ਵੱਧ ਜਾਣਕਾਰੀ ਹੋਵੇ। ਤਾਂ ਬਹੁਤ ਮਾਣ ਵਾਲੀ ਗੱਲ ਹੈ ਕਿ ਅੱਜ ਇੱਕੋ ਜੋ ਸੈਂਟਰ ਜਿਹਦੇ ਵਿੱਚ ਰਾਜ ਕਾਲੋਂ ਸਾਹਿਬ ਬਹੁਤ ਵੱਡੀ ਕੰਟਰੀਬਿਊਸ਼ਨ ਸੀ ਤੇ ਉਸ ਨਾਲ ਅੱਜ ਗਰਾਊਂਡ ਬ੍ਰੇਕਿੰਗ ਹੋਈ ਹੈ। ਕੋਈ 1.5 ਸਾਲ ਦੇ ਵਿੱਚ ਉਹ ਬਿਲਡਿੰਗ ਤਿਆਰ ਹੋ ਜਾਏਗੀ ਤੇ ਉੱਥੇ ਤਰਸ ਸੈਂਟਰ, ਵੈਟਰੀ ਕਾਲਜ, ਹੋਰ ਬਹੁਤ ਕੁਛ ਐਗਰੀਕਲਚਰ ਤੇ ਟੈਕਨੀਕਲ ਸੈਕਟਰ ਨਾਲ ਰਿਲੇਟਡ ਕੰਮ ਹੋਣਗੇ। ਸੋ ਸਾਡੇ ਲਈ ਬੜੀ ਮਾਣ ਦੀ ਜੀ ਇਸ ਕਰਕੇ ਵੀ ਗੱਲ ਕਰਨੀ ਬਣਦੀ ਹੈ ਡਾਕਟਰ ਸਾਹਿਬ ਕਿ ਅਸੀਂ ਕਿਸਾਨਾਂ ਦੀ ਅੱਜ ਗੱਲ ਕਰ ਰਹੇ ਹਾਂ, ਖਾਸ ਤੌਰ 'ਤੇ ਕਿਸਾਨਾਂ ਨੂੰ ਸਮਰਪਿਤ ਅੱਜ ਦਾ ਪ੍ਰੋਗਰਾਮ ਹੈਗਾ। ਸੋ ਇਹ ਵੀ ਐਗਰੀਕਲਚਰ ਨਾਲ ਸੰਬੰਧਿਤ ਹੈਗੇ ਨੇ ਔਰ ਆਪ ਵੀ ਖੁਦ ਕਿਸਾਨ ਨੇ, ਬੜਾ ਕਾਫੀ ਲੰਮਾ ਚੌੜਾ ਉਹਨਾਂ ਦਾ ਕੰਮ ਹੈਗਾ। ਸੋ ਚਲੋ ਅਸੀਂ ਉਹ ਪ੍ਰੋਗਰਾਮ ਵੀ ਦਿਖਾਵਾਂਗੇ ਜਿਹੜਾ ਅੱਜ ਰਿਕਾਰਡ ਕੀਤਾ, ਸਾਡੇ ਦਰਸ਼ਕਾਂ ਨੂੰ ਜ਼ਰੂਰ ਦਿਖਾਵਾਂਗੇ। ਅਤੇ ਡਾਕਟਰ ਸਾਹਿਬ ਨਾਲ ਦੀ ਨਾਲ ਅਸੀਂ ਆਹ ਜਿਹੜੀ ਅੱਜ ਘਟਨਾ ਹੋਈ ਹੈ ਸੈਨੋਜ਼ੇ ਦੇ ਵਿੱਚ, ਇਹਦੇ ਬਾਰੇ ਤੁਹਾਡੇ ਥੋੜ੍ਹੇ ਸ਼ਬਦਾਂ ਦੇ ਵਿੱਚ ਕੀ ਵਿਚਾਰ ਨੇ ਵੀ ਇਹ ਬਹੁਤ ਘਟਨਾਵਾਂ ਹੋ ਰਹੀਆਂ ਨੇ ਇਸ ਤਰ੍ਹਾਂ ਦੀਆਂ ਗੋਲੀਬਾਰੀ ਦੀਆਂ, ਖਾਸ ਤੌਰ 'ਤੇ ਅਮਰੀਕਾ ਦੇ ਵਿੱਚ? ਹਾਂਜੀ, ਦੇਖੋ ਅਮੈਰੀਕਾ ਜਿਹੜਾ ਨੇ ਇਸ ਮੈਲਟਿੰਗ ਪੁਆਇੰਟ, ਇਹਦੇ ਵਿੱਚ ਮੈਲਟਿੰਗ ਪੋਟ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਕਲਚਰ, ਹਰ ਇੱਕ ਤਰ੍ਹਾਂ ਦੇ ਲੋਕ ਇੱਥੇ ਜੋ ਰਹਿੰਦੇ ਆ। ਪਰ ਜਦੋਂ ਤੁਸੀਂ ਇੱਕ ਕਮਿਊਨਿਟੀ ਨੂੰ ਦੂਸਰੀ ਕਮਿਊਨਿਟੀ ਨੂੰ ਘੱਟ ਜਾਣਦੇ ਆ ਲੋਕ, ਤੇ ਭੁਲੇਖੇ ਇਹੋ ਜਿਹੇ ਹੁੰਦੇ ਆ ਕਿ ਉਹ ਜਿਹੜੇ ਇਗਨੋਰੈਂਟ ਲੋਕ ਹੁੰਦੇ ਨਾ, ਉਹ ਜਿਵੇਂ ਆਪਾਂ ਹੁਣੇ 9/11 ਦੀ ਗੱਲ ਕੀਤੀ ਹੈ, 9/11 ਤੋਂ ਬਾਅਦ ਬਹੁਤੀ ਜਿਹੜੀ ਹੇਟ ਕ੍ਰਾਈਮ ਦੀ ਪ੍ਰੋਬਲਮ ਸੀ ਉਹ ਸਾਡੇ ਸਿੱਖ ਕਮਿਊਨਿਟੀ ਨੂੰ, ਸਾਡੇ ਜਿਹੜੇ ਸਿੱਖ ਟੈਂਪਲ, ਗੁਰਦੁਆਰਾ ਸਾਹਿਬ, ਪੱਖਾਂ ਵਾਲੇ ਜਾਂ ਜਿਹੜੇ ਆਪਣੇ ਲੋਕ ਗੈਸ ਸਟੇਸ਼ਨ ਕਹਿ ਰਹੇ, ਉਹਨਾਂ ਨੂੰ ਇਹ ਝੱਲਣੀ ਪਈ ਕਿਉਂਕਿ ਪੱਗ ਕਰਕੇ ਜਾਂ ਲੋਕਾਂ ਦੀ ਜਿਹੜੀ ਥੋੜ੍ਹੀ ਜਿਹੀ ਅਪੀਰੈਂਸ ਇੱਦਾਂ ਦੀ ਸੀ, ਉਹ ਬੇਸਿਕਲੀ ਗੱਲ ਇਗਨੋਰੈਂਸ ਸੀਗੀ। ਸੋ ਇਹ ਬੜਾ ਕੰਪਲੀਕੇਟਡ ਮੁੱਦਾ ਹੈਗਾ। ਸੋ ਇਹਦੇ 'ਚ ਜਿੱਥੇ ਆਪਾਂ ਹੋਰ ਵੀ ਬਹੁਤ ਕੁਛ ਪੋਲੀਟੀਕਲੀ ਵੀ ਫੈਡਰਲ ਲੈਵਲ 'ਤੇ ਵੀ ਕਰਨ ਦੀ ਲੋੜ ਹੈ, ਗਨ ਕੰਟਰੋਲ ਦੀ ਵੀ ਲੋੜ ਹੈ, ਪਰ ਉਸ ਦੇ ਨਾਲ ਨਾਲ ਸਾਨੂੰ ਆਪਸ ਵਿੱਚ ਕਮਿਊਨਿਟੀਜ਼ ਨੂੰ ਇੱਕ ਦੂਜੇ ਦਾ ਪਤਾ ਹੋਣਾ ਬੜਾ ਜ਼ਰੂਰੀ ਹੈ। ਸੋ ਜਿੱਦਾਂ ਦੇ ਅੱਜ ਆਪਾਂ ਗੱਲ ਕੀਤੀ ਸਾਡੀ ਕਮਿਊਨਿਟੀ ਦਾ ਮੇਨ ਸਟ੍ਰੀਮ ਅਮੈਰੀਕਨ ਦੇ ਵਿੱਚ ਜਿਹੜਾ ਇੰਪ੍ਰੈਸ਼ਨ ਗਿਆ, ਉਹ ਕਿਤੇ ਨਾ ਕਿਤੇ ਇਹਨਾਂ ਗੱਲਾਂ ਨਾਲ ਜੋੜ ਕੇ ਸਾਨੂੰ ਫਾਇਦਾ ਹੁੰਦਾ, ਸਾਡੇ ਲੋਕ ਸਾਡੀ ਕਮਿਊਨਿਟੀ ਬਾਰੇ ਲੋਕਾਂ ਨੂੰ ਪਤਾ ਲੱਗਦਾ, ਇੱਦਾਂ ਦੇ ਕੰਮ ਜ਼ਰੂਰ ਹੋਣ ਜੀ। ਅਸੀਂ ਡਾਕਟਰ ਸਾਹਿਬ ਸਿਹਤ ਦੀ ਗੱਲ ਫਿਰ ਕਰਾਂਗੇ, ਵੈਸੇ ਮੈਂ ਥੋੜ੍ਹੀ ਜਿਹੀ ਫੰਗਸ ਦੀ ਗੱਲ ਕਰਨੀ ਚਾਹੁੰਦਾ ਸੀ, ਅਤੇ ਅਗਰ ਤਾਂ ਥੋੜ੍ਹੇ ਸ਼ਬਦਾਂ ਦੇ ਵਿੱਚ ਕੋਈ ਇਹਦੇ ਬਚਾਅ ਦੇ ਵਾਸਤੇ ਕੁਛ ਹੈਗਾ ਕੋਈ ਉਪਰਾਲਾ। ਵੈਸੇ ਅਸੀਂ ਪੂਰੀ ਗੱਲ ਦੁਬਾਰਾ ਕਿਸੇ ਦਿਨ ਫਿਰ ਰੱਖਾਂਗੇ ਜਲਦੀ, ਅਤੇ ਅੱਜ ਕਿਸਾਨ ਹਾਂਜੀ ਤੁਸੀਂ ਫੰਗਸ ਜਿਹੜੀ ਕਰੋਨਾ ਨਾਲ ਰਿਲੇਟਡ ਫੰਗਸ ਉਹਦੇ ਬਾਰੇ ਗੱਲ ਕਰ, ਕਰੋਨਾ ਨਾਲ ਜਿਹੜਾ ਇੰਡੀਆ ਦੇ ਵਿੱਚ ਇਸ ਟਾਈਮ ਬਹੁਤ ਵੱਡੇ ਪੱਧਰ। ਹਾਂਜੀ ਦੇਖੋ ਇੱਦਾਂ ਹੈਗਾ, ਇਹਦੇ 'ਚ ਤੁਸੀਂ ਇੱਕ ਗੱਲ ਨੋਟਿਸ ਕੀਤੀ ਹੋਣੀ ਕਿ ਜਿਹੜੀ ਫੰਗਸ ਦੀ ਪ੍ਰੋਬਲਮ ਹੈ ਨਾ, ਉਹ ਇੰਡੀਆ ਵਿੱਚ ਆਈ ਹੈ ਜ਼ਿਆਦਾ। ਸਾਡੇ ਇੱਥੇ ਤੁਸੀਂ ਦੇਖ ਲਓ ਅਮੈਰੀਕਾ ਦੇ ਵਿੱਚ ਕਰੋਨਾ ਦੇ ਐਪੀਡੈਮਿਕ ਪੈਂਡੈਮਿਕ ਬਹੁਤ ਜ਼ਿਆਦਾ ਰਿਹਾ ਪਿਛਲੇ ਥੋੜ੍ਹੇ ਮਹੀਨਿਆਂ 'ਚ, ਲਾਸਟ ਈਅਰ, ਪਰ ਆਪਾਂ ਨੂੰ ਫੰਗਸ ਦੀ ਪ੍ਰੋਬਲਮ ਇੱਥੇ ਤੁਸੀਂ ਨਹੀਂ ਦੇਖੀ ਹੋਣੀ ਜੀ। ਉਹਦਾ ਰੀਜ਼ਨ ਇਹ ਕਿ ਇੰਡੀਆ ਦੇ ਵਿੱਚ ਨਾ ਓਵਰ ਟ੍ਰੀਟਮੈਂਟ ਬਹੁਤ ਹੋਈ ਹੈ। ਕਿਵੇਂ? ਜਿਵੇਂ ਕਿ ਇੱਕ ਰਿਕਮੈਂਡਡ ਟ੍ਰੀਟਮੈਂਟ ਆ ਕਿ ਕਰੋਨਾ ਵਾਇਰਸ ਦੀ ਇੱਕ ਪੇਸ਼ੈਂਟ ਨੂੰ ਆਪਾਂ ਕਿਹੜੀ ਕਿਹੜੀ ਦਵਾਈ ਉਹ ਦੇ ਸਕਦੇ ਹਾਂ ਤੇ ਕਿੰਨੀ ਕਿੰਨੀ ਡੋਜ਼ 'ਚ ਦੇ ਸਕਦੇ। ਬਿਲਕੁਲ ਜੀ, ਇੰਡੀਆ ਦੇ ਕੀ ਹੋਇਆ ਕਿ ਉੱਥੇ ਬਹੁਤ ਜ਼ਿਆਦਾ ਮੈਡੀਕੇਸ਼ਨ ਜਿਹੜੀਆਂ ਓਵਰ ਡੋਜ਼, ਤੇ ਕਈ ਵਾਰੀ ਇਹਨਾਂ 'ਚ ਮੈਡੀਕੇਸ਼ਨ ਦੀ ਨਹੀਂ ਵੀ ਲੋੜ ਹੁੰਦੀ ਉਹ ਵੀ ਦਿੱਤੀਆਂ ਗਈਆਂ। ਉਹਦੇ ਨਾਲ ਕੀ ਹੁੰਦਾ ਕਿ ਜਿਹੜਾ ਸਰੀਰ ਦਾ ਇਮਿਊਨਿਟੀ ਆ ਨਾ ਉਹ ਲੋਅ ਹੋ ਜਾਂਦੀ, ਜਦੋਂ ਮੈਡੀਕੇਸ਼ਨ ਦੇ ਕਰਕੇ ਇਮਿਊਨਿਟੀ ਲੋੜ ਹੁੰਦੀ ਤੇ ਫੰਗਸ ਇਨਫੈਕਸ਼ਨ ਜਿਹੜੀ ਆ ਉਹਦੇ ਹੋਣ ਦੇ ਚਾਂਸਸ ਵੱਧ ਜਾਂਦੇ ਆ। ਸੋ ਇਨ ਨਟਸ਼ਲ ਆਪਾਂ ਕਹੀਏ ਤੇ ਜਿਹੜਾ ਉਹਦਾ ਕੌਜ਼ ਹੈ ਨਾ ਫੰਗਲ ਇਨਫੈਕਸ਼ਨ ਦਾ, ਉਹ ਤੇ ਜਿਹੜੀ ਓਵਰ ਟ੍ਰੀਟਮੈਂਟ ਜਾਂ ਓਵਰ ਡੋਜ਼ ਕਰਕੇ। ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵਧੀਆ। ਤੇ ਅਸੀਂ ਡਾਕਟਰ ਸਾਹਿਬ ਕਰਾਂਗੇ ਦੁਬਾਰਾ ਇਸ ਟੌਪਿਕ ਤੇ ਗੱਲ ਫਿਰ। ਤੇ ਅੱਜ ਅਸੀਂ ਅਗਰ ਕਿਸਾਨਾਂ ਦੀ ਗੱਲ ਕਰੀਏ, 6 ਮਹੀਨੇ ਹੋ ਗਏ ਨੇ ਜੀ ਪੂਰੇ ਉੱਥੇ, ਤੇ ਤੁਸੀਂ ਉੱਥੇ ਜਾ ਕੇ ਵੀ ਆਏ ਹੋ, ਤੁਸੀਂ ਲਿਖਿਆ ਵੀ ਬੜਾ ਕੁਛ ਹੈਗਾ ਕਿਸਾਨਾਂ ਦੇ ਹੱਕ ਦੀ ਗੱਲ ਅਗਰ ਕਰੀਏ ਤਾਂ, ਬਹੁਤ ਸਾਰੇ ਤੁਸੀਂ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਪਾਇਆ ਕਿਸਾਨਾਂ ਦੇ ਹੱਕ ਦੀ ਗੱਲ ਕਰੀਏ, ਤਕਰੀਬਨ ਕਾਫੀ ਰੋਜ਼ ਕੁਛ ਨਾ ਕੁਛ ਪਾਉਂਦੇ ਰਹਿੰਦੇ ਹੋ, ਤੁਹਾਡੀਆਂ 4 ਲਾਈਨਾਂ ਮੇਰੇ ਖਿਆਲ ਸਾਡੇ ਗੁਰਪ੍ਰੀਤ ਦਿਖਾ ਦਿਓ ਜਿਹੜੀਆਂ ਹੈਗੀਆਂ, ਤੇ ਇਹ ਜਿਵੇਂ ਜੀ ਲਿਖਿਆ ਬਹੁਤ ਵਧੀਆ, ਚਿਹਰੇ ਦੀਆਂ ਲਕੀਰਾਂ ਪਈਆਂ ਦੱਸਦੀਆਂ ਨੇ ਕਿ ਦੁੱਖੜੇ ਪਏ ਨੇ ਭਾਰੇ, ਕਿ ਦੁੱਖ ਝੱਲਣੇ ਪਏ ਭਾਰੇ, ਪਰ ਤੇਰੀਆਂ ਅੱਖਾਂ ਦਾ ਜਲੌ ਪਿਆ ਦੱਸਦਾ ਹੈ ਕਿ ਅਜੇ ਅਸੀਂ ਹੌਸਲੇ ਨਹੀਂ ਹਾਰੇ। ਕਿਆ ਬਾਤ ਹੈ ਜੀ ਡਾਕਟਰ ਸਾਹਿਬ। ਸੋ ਆਪਾਂ ਕਿਸਾਨਾਂ ਦੀ ਗੱਲ ਕਰੀਏ, ਅਸੀਂ ਤੁਸੀਂ ਬਹੁਤ ਵਧੀਆ ਲਿਖਿਆ ਇਹ, ਬਹੁਤ ਵਧੀਆ ਤੁਹਾਡੀ ਕਲਮ ਵੀ ਹੈਗੀ, ਅਸੀਂ ਕਲਮ ਦੀ ਗੱਲ ਵੀ ਮੈਂ ਕਹਿੰਦਾ ਫੇਰ ਕਰਾਂਗੇ। ਜੇ ਕਿਸਾਨਾਂ ਦੀ ਅਸੀਂ ਗੱਲ ਕਰੀਏ ਜੀ, ਕਿਸਾਨ ਅੰਦੋਲਨ ਕਿੱਥੋਂ ਸ਼ੁਰੂ ਹੋਇਆ ਅਤੇ ਕਿੱਥੇ ਅੱਜ ਖੜਾ ਮਹਿਸੂਸ ਹੋ ਰਿਹਾ?
ਭਾਜੀ ਦੇਖੋ ਇਹ ਕਿਸਾਨ ਅੰਦੋਲਨ ਜਿਹੜਾ ਨਾ ਆਪਾਂ ਤਿੰਨ ਬਿੱਲ ਜਿਹੜੇ ਨੇ ਨਾ ਇਹ ਤਾਂ ਇੱਕ ਜਿੱਦਾਂ ਆਪਾਂ ਮੈਂ ਐਜ਼ ਅ ਡਾਕਟਰ ਕਹਾਂ ਕਿ ਬਿਮਾਰੀ ਦਾ ਨਾ ਇੱਕ ਸਿੰਪਟਮ ਹੈ ਜਿਹੜੀ ਬਿਮਾਰੀ ਹੈ ਨਾ ਪਿੱਛੋਂ ਬਹੁਤ ਦੇਰ ਤੋਂ ਸ਼ੁਰੂ ਹੋਈ। ਇਹਦੇ ਵਿੱਚ ਤੁਸੀਂ ਦੇਖੋ ਕਿਸਾਨ ਖੁਦਕੁਸ਼ੀ ਜਿਹੜੀਆਂ ਹੋਈਆਂ ਸੁਇਸਾਈਡ ਫਾਰਮਰ ਸੁਇਸਾਈਡ ਉਦੋਂ ਦੀ ਆਪਾਂ ਗੱਲ ਕਰ ਰਹੇ ਹਾਂ। ਜਿਹੜੀ ਆਪਣੀ ਪੈਦਾਵਾਰ ਹੈ ਉਹਦੀ ਜਿਹੜੀ ਇਨਕਮ ਲੈਵਲ ਘਟਿਆ, ਜ਼ਮੀਨਾਂ ਵੰਡ ਹੋ ਗਈਆਂ, ਜਿਹੜੇ ਕੰਮ ਅੱਜ ਤੋਂ 10 15 20 ਸਾਲ ਪਹਿਲਾਂ ਗਵਰਨਮੈਂਟ ਨੂੰ ਕਰਨੇ ਚਾਹੀਦੇ ਸੀ ਉਹ ਜੀ ਨਹੀਂ ਹੋਏ ਤਾਂ ਰਿਜ਼ਲਟ ਆਪਾਂ ਅੱਜ ਦੇਖ ਰਹੇ ਹਾਂ। ਤੇ ਹੁਣ ਕਿਉਂਕਿ ਦੇਖੋ ਜਦੋਂ ਉੱਥੇ ਤੁਸੀਂ ਜਾ ਕੇ ਆਪਣੇ ਭਰਾਵਾਂ ਨੂੰ ਜਿਹੜੇ ਬੈਠੇ ਨੇ ਉੱਥੇ ਬਜ਼ੁਰਗ ਉਹਨਾਂ ਨੂੰ ਮਿਲਦੇ ਹੋ ਤੇ ਤੁਹਾਨੂੰ ਇੱਕ ਗੱਲ ਬਹੁਤ ਕਲੀਅਰ ਹੁੰਦੀ ਹੈ ਕਿ ਇਹ ਗੱਲ ਇਮੋਸ਼ਨਲ ਲੈਵਲ ਤੇ, ਰੁਜ਼ਗਾਰ ਲੈਵਲ ਤੇ, ਜਾਂ ਇੱਕ ਅਣਖ ਦੀ ਕਹਿ ਲਓ, ਜਾਂ ਇੱਕ ਇਹਦੇ ਵਿੱਚ ਹੋਰ ਵੀ ਬਹੁਤ ਕੁਛ ਵੀਰੇ ਰਲਿਆ ਹੋਇਆ, ਜਿਹਦੇ ਕਰਕੇ ਨਾ ਅੱਜ ਲੋਕਾਂ ਨੂੰ ਇਹ ਲੱਗ ਰਿਹਾ ਵੀ ਇਸ ਡੂ ਔਰ ਡਾਈ ਜਿਵੇਂ ਗੋਲ ਕਹਿੰਦੇ ਆ ਕਿ ਇਹ ਇੱਕ ਆਪਣੇ ਉੱਥੇ ਬੈਠੇ ਸਾਰਿਆਂ ਲਈ ਤੇ ਅਸੀਂ ਜਿਹੜੇ ਦੂਰ ਵੀ ਬੈਠੇ ਹਾਂ ਇਮੋਸ਼ਨਲੀ ਜੁੜੇ ਹੋਏ ਹਾਂ ਕਿਸਾਨੀ ਨਾਲ, ਇੱਕ ਬਹੁਤ ਵੱਡਾ ਮੁੱਦਾ ਇਹਦੇ ਪਿੱਛੇ ਜਿਹੜੇ ਕਾਰਨ ਨੇ ਬਹੁਤ ਲੰਬੇ ਨੇ, ਬੜੀ ਬੜੀ ਲੰਬੀ ਡਿਸਕਸ਼ਨ ਦੀ ਲੋੜ ਹੈ, ਪਰ ਹੁਣ ਇਸ ਵੇਲੇ ਇੰਨਾ ਜ਼ਰੂਰ ਹੈ ਕਿ ਉੱਥੇ ਜਾ ਕੇ ਨਾ ਆਪਾਂ ਆਪਣੀ ਕੌਮ ਤੇ ਮਾਣ ਬੜਾ ਮਹਿਸੂਸ ਹੁੰਦਾ ਹੈ ਕਿ ਲੋਕ ਕਿਵੇਂ ਕੰਮ ਛੱਡ ਕੇ ਬੜੇ ਹੌਸਲੇ ਨਾਲ ਬੈਠੇ ਆ ਇੰਨੀ ਦੇਰ ਲਈ, ਇੱਕ ਐਜੂਟੇਸ਼ਨ ਇੰਨੀ ਪੀਸਫੁਲ ਚੱਲਣੀ ਬਹੁਤ ਵੱਡੀ ਗੱਲ ਹੈ। ਵਰਲਡ ਦੀ ਮੇਰੇ ਖਿਆਲ ਸਭ ਤੋਂ ਏਡਾ ਵੱਡਾ ਪ੍ਰੋਟੈਸਟ ਇੰਨੀ ਦੇਰ ਲਈ ਪੀਸਫੁਲੀ ਜਿਹੜਾ ਰਿਹਾ ਇਹ ਹਿਸਟਰੀ ਦੇ ਵਿੱਚ, ਐਟਲੀਸਟ ਲਾਸਟ ਸੈਂਚਰੀ ਦੇ ਵਿੱਚ ਪਹਿਲਾਂ ਹੀ। ਅਤੇ ਇਹ ਹੁਣ ਕੀ ਲੱਗਦਾ ਜੀ, ਇਹ ਅੜੀਅਲ ਵਤੀਰੇ ਜਿਹੜੇ ਸਰਕਾਰਾਂ ਦੇ ਹੈਗੇ ਤੁਹਾਡੀ, ਆ ਵੀ ਬੜੀ ਵਧੀਆ ਗੱਲ ਇੱਕ ਅਗਲੀ ਕਵਿਤਾ ਦੇ ਵਿੱਚ ਜਿਹੜੀ ਸੀਗੀ ਕਿ ਜਦੋਂ ਵੀ ਚੱਲੇਗੀ ਹੰਕਾਰ ਦੀ ਗੱਲ ਚੱਲੇਗੀ ਤੇਰੀ ਸਰਕਾਰ ਦੀ ਗੱਲ, ਅਤੇ ਅਗਲਾ ਹੱਲ ਇਹਦਾ ਹੱਲ ਕੀ ਲੱਗਦਾ ਹੈ? ਹੱਲ ਹੁਣ ਕੀ ਇੱਦਾਂ ਪੀਸਫੁਲੀ, ਅਸੀਂ ਆ ਹਮੇਸ਼ਾ ਗੱਲ ਕਰਦੇ ਕਿ ਪੀਸਫੁਲੀ ਚੱਲ ਰਿਹਾ ਨਹੀਂ, ਦੇ ਤੋਂ ਪੀਸਫੁਲੀ ਚੱਲ, ਕੀ ਪੀਸਫੁਲੀ ਅੰਦੋਲਨ ਨਾਲ ਮਸਲੇ ਹੱਲ ਹੋਣਗੇ ਜਾਂ ਕੁਝ ਹੋਰ ਕਰਨਾ ਪਊ ਉੱਥੇ ਜਥੇਬੰਦੀਆਂ ਨੂੰ? ਦੇਖੋ ਅੰਦੋਲਨ ਤਾਂ ਬੜਾ ਜ਼ਰੂਰੀ ਆ, ਜੇ ਅੰਦੋਲਨ ਨਹੀਂ ਆ ਤੇ ਫਿਰ ਤਾਂ ਕੋਈ ਗੱਲ ਵੀ ਨਹੀਂ ਸੁਣਦਾ। ਪਰ ਜਿਹੜਾ ਨਾ ਇਹ ਇਹ ਹੈ ਤਾਂ ਮਸਲਾ ਤਾਂ ਸਾਡਾ ਬੜਾ ਜ਼ਿਮੀਂਦਾਰ ਦਾ, ਸਾਡੇ ਫੈਮਿਲੀਆਂ ਨਾਲ, ਪਰਿਵਾਰਾਂ ਨਾਲ, ਘਰਾਂ ਨਾਲ, ਇੰਡੀਵਿਜੁਅਲ ਲੈਵਲ ਤੇ ਸਾਰਿਆਂ ਦੇ ਨਾਲ ਆਪਣੇ ਦਾ ਜੁੜਿਆ ਹੋਇਆ। ਪਰ ਇਹਦਾ ਸਲਿਊਸ਼ਨ ਜਿਹੜਾ ਨਾ ਉਹ ਜਗੀ ਭਾਈ ਪੋਲੀਟੀਕਲ ਹੋਣਾ, ਪੋਲੀਟੀਕਲ ਸਲਿਊਸ਼ਨ ਹੋਣਾ। ਉਹ ਤੁਸੀਂ ਉਹਦੇ ਵਿੱਚ ਕਈ ਵਾਰੀ ਆਪਾਂ ਕਹਿੰਦੇ ਵੀ ਗੱਲ ਤਾਂ ਟੇਬਲ ਤੇ ਬੈਠ ਕੇ ਮੁੱਕਣੀ ਆ, ਉਹ ਭਾਵੇਂ ਬੈਠ ਕੇ ਮੁੱਕਦੀ ਆ ਪਰ ਉਹਦੇ ਪਿੱਛੇ ਜਿਹੜਾ ਇੱਕ ਫੋਰਸ ਕੰਮ ਕਰ ਰਹੀ ਹੁੰਦੀ ਨਾ ਉਹ ਪੋਲੀਟੀਕਲ ਕੰਪਲਸ਼ਨਸ ਹੁੰਦੀਆਂ। ਜਿਵੇਂ ਆਪਣਾ ਬੰਗਾਲ ਦੀ ਜਿਹੜੀ ਇਲੈਕਸ਼ਨ ਸੀ ਉਹ ਸਾਰੇ ਆਪਾਂ ਚਾਹੁੰਦੇ ਸੀ ਇੱਕ ਜੋ ਐਂਡ 'ਚ ਰਿਜ਼ਲਟ ਹੋਇਆ ਵੀ ਹੋਵੇ, ਕਿਉਂਕਿ ਕਈ ਵਾਰੀ ਇਹਨਾਂ ਗੱਲਾਂ ਨਾਲ ਵੀ ਫਰਕ ਪੈਂਦਾ। ਬੜੀ ਸਭ ਤੋਂ ਵੱਡੀ ਗੱਲ ਜਿਹੜੀ ਸਾਡੇ ਆਪਣੇ ਕਿਸਾਨਾਂ ਦੇ ਜਾਊਗੀ ਉਹ ਹੈ ਕਿ ਇੱਕ ਜਦੋਂ ਵੀ ਐਜੀਟੇਸ਼ਨ ਕੋਈ ਲੰਬੀ ਚੱਲਦੀ ਹੈ ਨਾ ਉਹਦਾ ਇੱਕ ਆਪਣਾ ਪ੍ਰੈਸ਼ਰ ਹੁੰਦਾ, ਆਪਣਾ ਅਸਰ ਹੁੰਦਾ, ਉਹ ਨੈਸ਼ਨਲ ਲੈਵਲ ਤੇ ਵੀ ਇੰਟਰਨੈਸ਼ਨਲ ਲੈਵਲ ਤੇ। ਸੋ ਹੁਣ ਜੋ ਇਹ 6 ਮਹੀਨੇ ਤੁਸੀਂ ਗੱਲ ਕੀਤੀ ਆ, ਹੁਣ 6 ਮਹੀਨੇ ਹੋ ਗਏ ਆ, ਬਹੁਤ ਵੱਡੀ ਗੱਲ ਹੈ ਜਿਉਂ ਜਿਉਂ ਇਹ ਐਜੀਟੇਸ਼ਨ ਲੰਬੀ ਹੋਏਗੀ ਤੇ ਉਹਦੇ ਨਾਲ ਵੀ ਪ੍ਰੈਸ਼ਰ ਵਧੇਗਾ। ਪਰ ਜ਼ਿਆਦਾ ਗੱਲ ਇਹ ਹੈ ਕਿ ਸਾਨੂੰ ਆਪਣੇ ਜਿਹੜੇ ਲੀਡਰ ਆ ਉਹਨਾਂ ਦੇ ਉਹਨੂੰ ਸਪੋਰਟ ਵੀ ਕਰਨਾ ਚਾਹੀਦਾ, ਪਲੱਸ ਜਦੋਂ ਗੱਲਬਾਤ ਹੁੰਦੀ ਹੈ ਤੇ ਆਪਾਂ ਨੂੰ ਇਹ ਦੇਖਣਾ ਚਾਹੀਦਾ ਵੀ ਜਿਹੜੇ ਕਾਨੂੰਨ ਆ ਉਹ ਪੂਰੀ ਤਰ੍ਹਾਂ ਇਹਨੂੰ ਖਤਮ ਹੋਣ ਤਾਂ ਸਭ ਤੋਂ ਵਧੀਆ, ਨਹੀਂ ਤਾਂ ਉਹਨਾਂ ਦੇ ਜਿਹੜੇ ਆਪਾਂ ਪਹਿਲਾਂ ਪਿਛਲੀਆਂ ਵੀ ਜਿਹੜੇ ਗੱਲਬਾਤ ਉਹ ਇਸੇ ਕਰਕੇ ਖਤਮ ਹੋਈ ਵੀ ਉਹ ਬਿਲਕੁਲ ਹੀ ਕੋਈ ਜਿਹੜੀ ਆ ਕਿਸਾਨਾਂ ਦੀ ਗੱਲ ਜਿਹੜੀ ਉਹ ਨਹੀਂ ਸੀ ਸੁਣ ਰਿਹਾ। ਸੋ ਇਹ ਨਟਸ਼ਲ ਤੁਹਾਡੀ ਗੱਲ ਦਾ ਜੇ ਮੈਂ ਜਵਾਬ ਦੇਣਾ ਹੋਵੇ ਤਾਂ ਇਹ ਹੈ ਕਿ ਸਾਡੇ ਕੋਲ ਇੱਕੋ ਇੱਕ ਹੱਲ ਹੈ ਕਿ ਇਹ ਪੀਸਫੁਲ ਐਜੀਟੇਸ਼ਨ ਲਈ ਕੰਟੀਨਿਊ ਰਹਿਣੀ ਚਾਹੀਦੀ ਹੈ ਤੇ ਆਪਾਂ ਨੂੰ ਵੱਧ ਤੋਂ ਵੱਧ ਸਪੋਰਟ ਮੀਡੀਆ ਦੀ, ਜੇ ਨੈਸ਼ਨਲ ਮੀਡੀਆ ਸਾਡੀ ਨਹੀਂ ਗੱਲ ਕਰਦਾ ਤੇ ਇੰਟਰਨੈਸ਼ਨਲ ਮੀਡੀਆ ਤੇ ਉਹ ਜ਼ਰੂਰ ਹੋਣੀ ਚਾਹੀਦੀ ਹੈ। ਜਦੋਂ ਵਿਚਕਾਰ ਗੱਲ ਜੀ ਥੋੜ੍ਹੀ ਜਿਹੀ ਠੰਡੀ ਪੈ ਜਾਂਦੀ ਹੈ ਤੁਸੀਂ ਦੇਖਦੇ ਹੋਵੋਗੇ ਕਿ ਇੰਡੀਆ ਦੇ ਵਿੱਚ ਸਪੈਸ਼ਲੀ ਨੈਸ਼ਨਲ ਮੀਡੀਆ ਤੇ ਅੱਜ ਕੱਲ੍ਹ ਕੋਈ ਨਿਊਜ਼ ਹੀ ਨਹੀਂ ਆ ਰਹੀ, ਪੰਜਾਬੀ ਮੀਡੀਆ ਆ ਰਹੀ ਹੈ ਪੰਜਾਬ ਦੇ, ਪਰ ਨੈਸ਼ਨਲ ਮੀਡੀਆ 'ਚ ਅੱਜ ਕੱਲ੍ਹ ਕੋਈ ਗੱਲ ਹੀ ਨਹੀਂ ਕਰਦਾ ਜਦ ਜੀ ਹੋਵੇ ਨਾ। ਸੋ ਆਪਾਂ ਨੂੰ ਉਸ ਦੇ ਜ਼ਰੂਰ ਐਫਰਟ ਥੋੜ੍ਹੀ ਜਿਹੀ ਵਧਾਉਣੀ ਚਾਹੀਦੀ ਹੈ। ਇੰਟਰਨੈਸ਼ਨਲ ਮੀਡੀਆ ਦੀ ਤੁਸੀਂ ਗੱਲ ਕੀਤੀ ਹੈ ਤੇ ਅੱਜ ਆਪਾਂ ਜਦੋਂ ਉੱਥੇ ਰਾਜ ਕਾਲੋ ਸਾਹਿਬ ਦੇ ਬਾਅਦ ਦੇ ਵਿੱਚ ਲੰਚ ਕਰ ਰਹੇ ਸੀ ਉਹਨਾਂ ਦੇ ਘਰੇ ਤੇ ਉੱਥੇ ਸੀਗੇ ਜੀ ਉੱਥੇ ਦੂਸਰੇ ਮੀਡੀਆ ਵਾਲੇ ਲੋਕ, ਜਦੋਂ ਕੁਦਰਤੀ ਸਾਡੇ ਟੇਬਲ ਤੇ ਆ ਕੇ ਬੈਠੇ ਕੋਈ ਮੀਡੀਆ ਵਾਲੇ ਹੋਣੇ ਜਾਂ ਉਹਨਾਂ ਦੇ ਗੈਸਟ ਹੋਣੇ ਗੋਰੇ ਸੀਗੇ ਤੇ ਉਹਨਾਂ ਨੇ ਜ਼ਿਕਰ ਕੀਤਾ ਬੇਸ਼ੱਕ ਥੋੜਾ ਪਰ ਜ਼ਿਕਰ ਕੀਤਾ ਬਕਾਇਦਾ ਫਾਰਮਰਸ ਜੋ ਉੱਥੇ ਆਏਗੇ ਨੇ ਇੰਡੀਆ ਦੇ ਐਜੀਟੇਸ਼ਨ ਹਾਂਜੀ ਕੀ ਬਣੇ ਨੋਟਿਸ ਕੀਤਾ ਹੋਣਾ ਅੱਜ ਉੱਥੇ ਕੈਲੀਫੋਰਨੀਆ ਦੇ ਲੈਫਟੀਨੈਂਟ ਗਵਰਨਰ ਸੀ, ਕਾਂਗਰਸਮੈਨ ਜਿਮ ਕਾਸਟਾ ਸੀ,
असेंबलीमैन उत्थे बोर्ड ऑफ ट्रस्टी बड़े इलेक्टेड ऑफिशियल जिहड़े जिन्हां दे हाथ बहुत पावर आ वो सी। देखो अज दे प्रोग्राम दी आपां गल तां वो एक जिहड़ा एग्रीकल्चर सेंटर राजकल एग्रीकल्चर सेंटर दी ग्राउंड ब्रेकिंग सेरेमनी सी, पर ये कनेक्शन ने जे आपां नूं कल नूं लोड़ पवे कांग्रेसमैन नाल गल करन दी कि यार जी अपने साड़ी जिहड़ी फार्मर कम्युनिटी है इहदी इंडिया च गल नहीं सुन रहा, तुसीं कांग्रेस च इत्थे यूएस गवर्नमेंट च गल उठाओ ते जरूर साड़ी गल सुनणगे। तो ये इनडायरेक्टली देखो अज दे जिहड़ा सवेर दा प्रोग्राम सी जिथे तुसीं भी सीगे या मैं भी आपां सारे उत्थे वो इन्हां गल्लां दा ये आपां कदे ना कदे इन्हां च ये कनेक्शन ये साड़े रिलेशनशिप जिहड़े ने इन्हां नूं आपां इस काम लई भी यूज कर सकदे फायदा ते लोड़ मिलेगा, भी है करना हाँ भी जी चाहिए। फायदा मिलेगा। ਅਤੇ ਅਖੀਰ ਦੇ ਵਿੱਚ ਡਾਕਟਰ ਸਾਹਿਬ, ਜਿਵੇਂ ਇੱਕ ਕਹਿੰਦੇ ਵੀ 1906 ਦੇ ਵਿੱਚ ਵੀ ਕਾਨੂੰਨ ਬਣਿਆ ਸੀ ਇੱਕ ਇਸ ਤਰ੍ਹਾਂ ਦਾ ਕਿਸਾਨਾਂ ਦੇ ਵਿਰੋਧ ਦੇ ਵਿੱਚ, ਅਤੇ ਹਾਂਜੀ 1907 ਦੇ ਵਿੱਚ ਉਦੋਂ ਵੀ ਅੰਦੋਲਨ ਇੱਕ ਚੱਲਿਆ ਸੀ ਗੋਰਿਆਂ ਦੇ ਖਿਲਾਫ, ਇਹਨਾਂ ਕਾਨੂੰਨਾਂ ਦੇ ਖਿਲਾਫ, ਅਤੇ ਉਹ ਜਿੱਤ ਗਏ ਸੀ ਆਪਣੇ ਕਿਸਾਨ, 9 ਮਹੀਨਾ ਲਗਭਗ ਉਹਨੂੰ ਲੱਗੇ ਸੀਗੇ। ਅਤੇ ਇਹ ਹਾਂਜੀ ਵੀ ਲੱਗਦਾ ਹੈ ਵੀ ਇਹ ਵੀ ਆਉਣ ਵਾਲਾ ਸਮਾਂ ਪਾ ਕੇ ਕਾਨੂੰਨ ਬਿਲਕੁਲ ਰੱਦ ਹੋ ਜਾਣਗੇ, ਜਾਂ ਕੋਈ ਪ੍ਰੋਪਰ ਹੱਲ ਕਿਸਾਨਾਂ ਦੇ ਹੱਕ ਵਿੱਚ ਨਿਕਲੂਗਾ, ਜਾਂ ਹਜੇ ਵੋਟਾਂ ਦਾ ਹੀ ਰੌਲਾ ਰੂਲਾ ਜਿਹੜਾ ਉਹੀ ਚੱਲੀ ਜਾਊਗਾ। ਦੇਖੋ ਹੋਣਾ ਤਾਂ ਚਾਹੀਦਾ ਜਿਹੜੀ ਉਹ ਤੁਸੀਂ ਮੇਰਾ ਇੱਕ ਸ਼ੇਅਰ ਪਹਿਲਾਂ ਪੜਿਆ ਸੀ ਵੀ ਜਦੋਂ ਚੱਲੇਗੀ ਤੇਰੀ ਸਰਕਾਰ ਦੀ ਗੱਲ ਤੇ ਚੱਲੇ ਹੰਕਾਰ ਦੀ ਗੱਲ, ਜੇ ਇਹ ਐਰੋਗੈਂਸ ਹੈ ਫਿਰ ਤੁਸੀਂ ਗੱਲ ਨਹੀਂ ਸੁਣਦੇ। ਜਿਹੜੀ ਈਗੋ ਹੈ ਨਾ ਉਹ ਮਾਈਂਡ ਨੂੰ ਇੰਨਾ ਫਿਲ ਕਰ ਦਿੰਦੀ ਕਿ ਤੁਹਾਨੂੰ ਹੋਰ ਕੋਈ ਵੀ ਜਿਹੜਾ ਓਪੀਨੀਅਨ ਉਹ ਨਹੀਂ ਸੁਣਦਾ। ਸੋ ਜਦੋਂ ਆਪਾਂ 1906 ਦੀ ਗੱਲ ਕਰਦੇ ਹਾਂ ਆਪਣੇ ਬਜ਼ੁਰਗਾਂ ਤੋਂ ਆਪਾਂ ਸੁਣਦੇ ਹੁੰਦੇ ਸੀ ਵੀ ਗੋਰਿਆਂ ਦੀ ਅੰਗਰੇਜ਼ਾਂ ਦੀ ਸਰਕਾਰ ਭਾਵੇਂ ਜਿਵੇਂ ਵੀ ਸੀ ਪਰ ਫੇਰ ਬੜੇ ਸੀ। ਜੀ ਬਿਲਕੁਲ, ਦੇਖੋ ਉਹਨੇ ਆਪਣੀ ਸਿੱਖ ਰੈਜੀਮੈਂਟ ਬਣਾਈ ਵਰਲਡ ਵਾਰ ਟੂ ਦੇ ਵਿੱਚ, ਉਹਨਾਂ ਨੂੰ ਜਿੰਨਾ ਵੀ ਵੱਧ ਤੋਂ ਵੱਧ ਫਿਰ ਮੁਆਵਜ਼ਾ ਵੀ ਦਿੱਤਾ ਗਿਆ ਉਹ ਫੇਰ ਵੀ ਸੀਗੇ ਉਹਨਾਂ ਨੇ। ਚਲੋ 9 ਮਹੀਨੇ ਐਜੀਟੇਸ਼ਨ ਤਾਂ ਚੱਲੀ ਪਰ ਉਹਨੇ ਕਾਨੂੰਨ ਵਾਪਸ ਲੈ ਲਿਆ, ਉਹਦੇ ਐਰੋਗੈਂਸ ਤੇ ਈਗੋ ਵਾਲੀ ਗੱਲ ਨਹੀਂ ਸੀ। ਸੋ ਹੋਪਫੁਲੀ ਸਾਡੀ ਇਹੀ ਦੁਆ ਕਿ ਗਵਰਨਮੈਂਟ ਦੀ ਗੱਲ ਈਗੋ ਦੀ ਨਾ ਹੋਵੇ, ਸੋ ਚੰਗੀ ਤਰ੍ਹਾਂ ਇੱਕ ਹਿਊਮਨਿਸਟਿਕ ਲੈਵਲ ਤੇ ਇਹਨੂੰ ਵਿਚਾਰ ਤਾਂ ਜੀ ਕਿ ਇਹਦਾ ਕੋਈ ਹੱਲ ਨਿਕਲ ਸਕੇ, ਕਿਉਂਕਿ ਮੁੱਦੇ ਬੜੇ ਜਾਇਜ਼ ਨੇ ਤੇ ਇਹਦਾ ਸੋਲੂਸ਼ਨ ਜਿਹੜਾ ਹੈ ਨਾ ਉਹ ਸਾਰਿਆਂ ਨੂੰ ਉਸ ਗੱਲ ਦਾ ਫਾਇਦਾ ਹੋਣਾ। ਕਿ ਫਾਰ ਤੁਸੀਂ ਜਗੀ ਬਾਈ ਦੇਖੋ ਵੀ ਆਪਣੇ ਇੰਡੀਆ ਦੇ ਵਿੱਚ 70% ਜਿਹੜੀ ਪਾਪੂਲੇਸ਼ਨ ਆ ਨਾ ਉਹ ਫਾਰਮਿੰਗ ਨਾਲ ਜੁੜੀ ਆ ਡਾਇਰੈਕਟਲੀ ਔਰ ਇਨਡਾਇਰੈਕਟਲੀ। ਸੋ ਇਹ ਇਹਨਾਂ ਕਾਨੂੰਨਾਂ ਦਾ ਜਾਂ ਫਾਰਮਿੰਗ ਜਿਹੜੇ ਫਾਰਮਰਸ ਨਾਲ ਕੋਈ ਵੀ ਲਾਅ ਜਾਂ ਰੈਗੂਲੇਸ਼ਨਸ ਬਣਦੇ ਆ ਉਹ ਮੈਜੋਰਿਟੀ ਜਿਹੜੀ ਇੰਡੀਆ ਦੀ ਪਾਪੂਲੇਸ਼ਨ ਉਸ ਗੱਲ ਦਾ ਫਾਇਦਾ ਹੁੰਦਾ, ਤੋ ਉਹ ਧਿਆਨ ਦੇ ਮੱਦੇ ਜ਼ਰੂਰ ਰੱਖਣਾ। ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਤੁਹਾਨੂੰ ਗਾਹੇ ਵਗਾਹੇ ਇਸ ਤਰ੍ਹਾਂ ਤੰਗ ਕਰਦੇ ਰਹਾਂਗੇ, ਤੁਹਾਡੀਆਂ ਸੇਵਾਵਾਂ ਜਿਹੜੀਆਂ ਸਾਡੇ ਦਰਸ਼ਕਾਂ ਵਾਸਤੇ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ ਥੈਂਕ ਯੂ ਜੀ। ਜੀ ਸਤਿ ਸ਼੍ਰੀ ਅਕਾਲ ਜੀ। ਡਾਕਟਰ ਗੁਰਪ੍ਰੀਤ ਸਿੰਘ ਜੀ ਧੁੱਗਾ ਸਾਹਿਬ ਸਾਡੇ ਨਾਲ ਗੱਲਬਾਤ ਕਰ ਰਹੇ ਸੀ, ਬਹੁਤ ਵਧੀਆ ਗੱਲਬਾਤ, ਬਹੁਤ ਵਧੀਆ ਜਾਣਕਾਰੀ। ਹਜੇ ਇਹਨਾਂ ਦਾ ਜਿਹੜਾ ਪੋਇਟ ਵਾਲਾ ਪੱਖ ਹੈ ਉਹ ਵੀ ਨਹੀਂ ਅਸੀਂ ਛੂਹਿਆ, ਅਤੇ ਹਜੇ ਜਿਹੜਾ ਸਿਹਤ ਵਾਲਾ ਪੱਖ ਹੈ ਉਹ ਵੀ ਅਸੀਂ ਨਹੀਂ ਛੂਹਿਆ, ਦੁਬਾਰਾ ਫਿਰ ਜ਼ਰੂਰ ਇਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਫਿਲਹਾਲ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਸਰਦਾਰ ਅਰਜਨ ਸਿੰਘ ਜੀ, ਅੰਜਾਨ ਸਾਹਿਬ ਥੋੜ੍ਹੀ ਦੇਰ ਵਾਸਤੇ ਆਪਣੇ ਵਿਚਾਰ ਰੱਖੂਗੇ, ਅਤੇ ਉਸ ਤੋਂ ਬਾਅਦ ਆਪਾਂ ਨਾਲ ਨਾਲ ਤੁਹਾਡੀਆਂ ਕਾਲਾਂ ਸ਼ੁਰੂ ਕਰ ਦਾਂਗੇ, ਦੇਖਦੇ ਰਹੋ ਜਸ ਪੰਜਾਬ ਜੀ। ਸਵਾਗਤ ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ। ਜਿਵੇਂ ਮੈਂ ਬ੍ਰੇਕ 'ਤੇ ਜਾਣ ਤੋਂ ਪਹਿਲਾਂ ਗੱਲ ਕੀਤੀ ਸੀ, ਸਰਦਾਰ ਅਰਜਨ ਸਿੰਘ ਜੀ ਅੰਜਾਨ ਸਾਹਿਬ ਅੱਜ ਸਾਡੇ ਨਾਲ ਹੈਗੇ ਨੇ ਫੋਨ 'ਤੇ, ਵੈਸੇ ਪਿਛਲੇ ਇੱਕ ਦੋ ਹਫ਼ਤਿਆਂ 'ਚੋਂ ਨਹੀਂ ਸੀਗੇ, ਅਤੇ ਅੱਜ ਹੈਗੇ ਨੇ, ਉਹਨਾਂ ਦੇ ਵਿਚਾਰ ਸੁਣਦੇ ਹਾਂ, ਉਸ ਤੋਂ ਬਾਅਦ ਆਪਾਂ ਤੁਹਾਡੀਆਂ ਕਾਲਾਂ ਜਿਹੜੀਆਂ ਲਗਾਤਾਰ ਲੈਣੀਆਂ ਸ਼ੁਰੂ ਕਰ ਦਾਂਗੇ ਜੀ। ਜੀ ਅੰਜਾਨ ਸਾਹਿਬ ਪੈਰੀ ਪਿੰਨਾ ਜੀ, ਬਹੁਤ ਬਹੁਤ ਸਵਾਗਤ ਜੀ। ਜੀ ਅੰਜਾਨ ਸਾਹਿਬ, ਹੈਲੋ ਅੰਜਾਨ ਸਾਹਿਬ, ਟੀਵੀ ਦੀ ਆਵਾਜ਼ ਘੱਟ ਕਰਕੇ ਕਰੋ ਜੀ ਗੱਲ, ਮੇਰੇ ਖਿਆਲ ਫੋਨ 'ਤੇ ਜੀ। ਅਰਜਨ ਸਿੰਘ ਅੰਜਾਨ ਸਾਹਿਬ ਸਾਡੇ ਨਾਲ ਜੁੜਦੇ ਨੇ, ਬਹੁਤ ਵਧੀਆ ਵਿਚਾਰ ਪੇਸ਼ ਕਰਦੇ ਨੇ, ਅਤੇ ਅੱਜ ਵੀ ਅੰਜਾਨ ਸਾਹਿਬ ਤੁਸੀਂ ਸੁਣ ਰਹੇ ਹੋ ਜੀ ਆਵਾਜ਼? ਹਾਂਜੀ ਹਾਂਜੀ ਹਾਂਜੀ। ਟੀਵੀ ਦੀ ਆਵਾਜ਼ ਘੱਟ ਕਰਿਓ ਜੀ, ਟੀਵੀ 'ਤੇ ਲੇਟ ਆਉਂਦਾ ਮੇਰੇ ਖਿਆਲ, ਟੀਵੀ ਦੀ ਆਵਾਜ਼ ਤੁਸੀਂ ਸੁਣ ਰਹੇ ਸੀ ਤਾਂ ਕਰਕੇ ਜੀ। ਹਾਂਜੀ ਸਵਾਗਤ ਹੈ ਜੀ, ਬਹੁਤ ਧੰਨਵਾਦ ਜੀ। ਜੱਗੀ ਜੀ, ਵਾਹ ਜੀ ਵਾਹ। ਜਨਤਾ ਨੂੰ ਮਹਾਮਾਰੀ ਕਰੋਨੇ ਨੇ ਮਾਰੀ ਮਾਰ, ਵਾਹ ਜੀ। ਜਨਤਾ ਨੂੰ ਮਹਾਮਾਰੀ ਕਰੋਨੇ ਨੇ ਮਾਰੀ ਮਾਰ, ਤੇ ਸਰਕਾਰਾਂ ਨੂੰ ਚੜਿਆ ਕੁਰਸੀਆਂ ਦਾ ਬੁਖਾਰ। ਜੀ ਬਿਲਕੁਲ ਬਿਲਕੁਲ। ਕਰੋਨੇ ਦੇ ਪੱਜ ਨਾਲ ਕਿਸਾਨਾਂ ਨੂੰ ਉਠਾਉਣਾ ਚਾਹੁੰਦੇ ਆ ਜੀ,
ਪਰ ਮੰਨਦੇ ਕੁਝ ਨਹੀਂ, ਠੋਕਣਾ ਬੜੇ ਪਕਾਉਣੇ ਚਾਹੁੰਦੇ ਆ। ਬਿਲਕੁਲ ਜੀ ਬਿਲਕੁਲ। ਮੈਂ ਮੁੱਕੀ ਨਹੀਂ, ਇਹਨਾਂ 'ਚ ਚੜੀ ਪਈ ਹੈ ਇਹਨੂੰ ਜੀ। ਮੈਂ ਮੁੱਕੀ ਨਹੀਂ, ਸਗੋਂ ਹਰਦਮ ਮੋਰੀ ਚੜੀ ਰਹਿੰਦੀ ਆ ਜੀ। ਇੰਨੀ ਖਚਰੀ ਦਿਸਦੀ ਨਹੀਂ, ਖਬਰੇ ਕਿੱਥੇ ਡੜੀ ਰਹਿੰਦੀ ਆ। ਵਾਹ ਜੀ ਜੀ। ਮਾਰ ਮਾਰ ਟੀਟਣੇ ਸਭ ਭਜਾਤੇ, ਆਪ ਖੋਤੇ ਵਾਂਗੂ ਅੜੀ ਰਹਿੰਦੀ ਆ। ਅੰਦਰ ਬਾਹਰ ਪਰਥੂ ਮਚਾਤਾ, ਆਪ ਆਕੜ ਕੇ ਖੜੀ ਰਹਿੰਦੀ ਆ। ਅੰਦਰ ਬਾਹਰ ਪਰਥੂ ਮਚਾਤੇ, ਆਪ ਆਕੜ ਜੇ ਖੜੀ ਰਹਿੰਦੀ ਆ। ਜੱਗੀ ਜੀ, ਆਪਦੇ ਦਰਸ਼ਕਾਂ ਨੂੰ ਆਪਦੇ ਪਿਆਰ ਵਿੱਚ, ਸਾਡੇ ਵੱਲੋਂ ਨਿਮਰਤਾ ਸਿਹਤ, ਫਤਿਹ ਅਰਜੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮਿਹਰਬਾਨੀ ਜੀ ਜੀ। ਇੱਕ ਗੋਲੀ ਕਹਿੰਦੇ, ਇੱਕ ਰਾਜੇ ਦੇ ਫੁੱਲਾਂ ਦੀ ਛੇਜ ਵਛਾਉਂਦੀ ਹੁੰਦੀ ਸੀ, ਅਤੇ ਉਹ ਵਛਾਉਂਦੀ ਵਛਾਉਂਦੀ ਇੱਕ ਦਿਨ ਰਾਜੇ ਦੇ ਛੇ 'ਤੇ ਛਾਉਂ ਗਈ, ਅਤੇ ਰਾਜਾ ਆ ਗਿਆ, ਅਤੇ ਉਹਨੇ ਦੱਬ ਫੈਂਟਾ ਚਾੜਿਆ ਉਹਨੂੰ ਵਿਚਾਰੀ ਨੂੰ। ਅੱਛਾ ਜੀ। ਪਹਿਲਾਂ ਤਾਂ ਉਹ ਰੋਈ ਗਈ ਰੋਈ ਗਈ, ਜਾਂ ਨਾ ਹੀ ਕੁੱਟਣਾ ਹੋਇਆ, ਖਿੜ ਖੜਾ ਕੇ ਹੱਸ ਪਈ। ਅੱਛਾ ਜੀ। ਅਤੇ ਉਹਦੇ ਵੀ ਹੱਥ ਢਿੱਲੇ ਪੈ ਗਏ, ਕਹਿੰਦਾ ਵੀ ਮੈਂ ਤਾਂ ਤੈਨੂੰ ਕੁੱਟਿਆ ਨਾ, ਤੂੰ ਰੋਂਦੀ ਰਹੀ, ਸਗੋਂ ਹੱਸਣ ਲੱਗ ਪਈ ਆ ਜੀ। ਇਹਦਾ ਕਾਰਨ ਕੀ? ਕਹਿੰਦੀ ਕਾਰਨ ਇਹ ਰਾਜਾ, ਮੈਂ ਹੁਣ ਸੋਚਦੀ ਹਾਂ ਵੀ ਤੁਸੀਂ ਫੁੱਲਾਂ 'ਤੇ ਸਾਰੀ ਉਮਰ ਸੌਂਦੇ ਰਹੇ, ਸੌਣਾ ਆ, ਅਤੇ ਮੈਂ ਤਾਂ ਰਤੀ ਕੁ ਸੋਈ, ਇੰਨੀ ਇੰਨੀ ਮੈਨੂੰ ਫੈਂਟੀ ਚਾਹੀਦੀ, ਤੁਹਾਡਾ ਕੀ ਬਣੂਗਾ ਇੰਨੀ ਸਾਰੀ ਉਮਰ ਜੀ। ਅਤੇ ਉਹ ਗੋਲੀ ਦੀ ਨਮਸਕਾਰ ਕਰਕੇ ਭੁੱਲ ਬਖਸ਼ਾਈ ਉਹਨੇ ਆਪਦੀ। ਤੇ 7 ਸਾਲ ਹੋ ਗਏ ਮੋਦੀ ਜੀ ਦੇ ਰਾਜ ਨੂੰ, ਤੇ 6 ਸਾਲ ਹੋ ਗਏ ਕਿਸਾਨਾਂ ਦੇ ਸੰਘਰਸ਼ ਨੂੰ। ਹਾਂਜੀ, 6 ਮਹੀਨੇ। ਅੱਜ ਉਹਦਾ ਸਬੂਤ ਦੇਸ਼ ਨੇ ਕਾਲੇ ਝੰਡਿਆਂ ਨਾਲ ਦਿੱਤਾ। ਬਿਲਕੁਲ ਜੀ ਬਿਲਕੁਲ। ਕਿਸਾਨਾਂ ਦੇ ਤੇ ਕਾਲੇ ਝੰਡਿਆਂ ਵਾਲਿਆਂ ਦੇ ਸਾਰੇ ਏਕਤੇ ਨੂੰ ਸਲੂਟ ਆ, ਸਾਡੇ ਵੱਲੋਂ ਤਾਂ ਜਿੰਦਾਬਾਦ ਆ, ਏਕਤਾ ਦਾ ਸਲੂਟ ਹੈ। ਹਾਂ ਬਿਲਕੁਲ ਜੀ ਬਿਲਕੁਲ। ਵੈਸੇ ਚਲੋ ਪਾਰਟੀਆਂ ਦੀ ਗੱਲ ਕਰੀਏ, ਉਹਨਾਂ ਦਾ ਤਾਂ ਆਪਣਾ ਮਕਸਦ ਵਿੱਚੋਂ ਹੁੰਦਾ ਪੋਲੀਟੀਕਲ ਪਾਰਟੀਆਂ ਦਾ, ਪਰ ਉਹਨਾਂ ਨੇ ਵੀ ਸਾਰਿਆਂ ਨੇ ਤਕਰੀਬਨ ਇਹ ਕਾਲੇ ਝੰਡੇ ਲਾ ਕੇ ਵਿਰੋਧ ਕੀਤਾ। ਤੇ ਅੱਜ ਪਠਾਨ ਦਾ ਰਾਜਾ ਇੱਕ ਹੋਇਆ ਰਾਜੇ, ਤੇ ਬੜੇ ਦੇਖੇ ਉਹਨਾਂ ਦੇ ਵਿਹਾਰ ਵੀ ਵੱਖਰੇ ਵੱਖਰੇ ਦੇਖੇ, ਅੱਜ ਵੀ ਚੱਲਦੇ ਆ, ਪਰ ਜਿਹੜਾ ਇਹ ਪਠਾਨ ਦੇ ਰਾਜੇ ਦਾ, ਇਹ ਤਾਂ ਕਹਿਣਾ ਹੀ ਔਖਾ ਹੋ ਗਿਆ, ਇੱਕ ਬੜੀ ਧੀਰਪੁਣੇ ਨੇ ਕਈ ਗੱਲਾਂ ਕਹਿਣੀਆਂ ਪੈਣਗੀਆਂ ਜੀ। ਇਹ ਰਾਜੇ ਦਾ ਅਸੂਲ ਹੀ ਇੱਦਾਂ ਦਾ ਬਣਾਇਆ ਹੋਇਆ ਸੀ ਜੀ, ਵੀ ਜਿਹੜੀ ਲੜਕੀ ਰਾਜ ਉਹਦੇ ਵਿੱਚ ਸ਼ਾਦੀ ਵਿਆਹ ਕੇ ਪਹਿਲਾਂ ਆਉਂਦੀ, ਉਹ ਡੋਲੀ ਸਹੁਰੇ ਘਰ ਨਹੀਂ ਜਾਂਦੀ, ਉਹ ਰਾਜੇ ਦੇ ਮਹਿਲ 'ਚ ਆਉਂਦੀ ਆ। ਅੱਛਾ ਜੀ। ਉਹ ਪਹਿਲੀ ਰਾਤ ਰਾਜੇ ਨਾਲ ਉਸ ਲੜਕੀ ਨੂੰ ਬਿਤਾਉਣੀ ਪੈਂਦੀ ਹੈ, ਤੇ ਫਿਰ ਦੂਜੇ ਦਿਨ ਪਰਿਵਾਰ 'ਚ ਦਾਖਲ ਹੁੰਦੀ ਹੈ ਜੀ। ਐਸਾ ਰਾਜੇ ਦਾ ਜੀ ਵਾਸ਼ਨਾ ਭਰਿਆ ਹੰਕਾਰੀ ਜੀਵਨ, ਜਾਂ ਕਹਿ ਲਓ ਵੀ ਪਤਾ ਹੀ ਨਹੀਂ ਵੀ ਦੁਨੀਆਂ 'ਚ ਕਿਹੜੀ 'ਚ ਉਹ ਰਾਜ, ਤੇ ਜਦ ਕਿ ਰਾਜਾ ਬਾਪ ਹੁੰਦਾ ਦੁਨੀਆਂ ਦਾ। ਬਿਲਕੁਲ ਬਿਲਕੁਲ। ਸਮਾਂ ਆਇਆ ਦੋ ਜਹਾਨ ਦੇ ਵਾਲੀ ਗੁਰੂ ਨਾਨਕ ਸਾਹਿਬ ਪਠਾਨ ਦੀ ਧਰਤੀ ਤੇ ਚਲੇ ਗਏ ਜੀ। ਹਰਮਨੀਕ ਜਗ੍ਹਾ ਜਾ ਕੇ ਉੱਥੇ ਉਹਨਾਂ ਆਸਣ ਲਾ ਤੇ ਕਈ ਦਿਨ ਲੰਘ ਗਏ, ਨਾ ਕਿਸੇ ਨੂੰ ਸਵਾਲ ਉਹਨਾਂ ਕੀ ਕਰਨਾ, ਦੁਨੀਆਂ ਆਉਂਦੀ ਦੇਖ ਕੇ ਮਜ਼ੇ ਨਾਲ, ਤੇ ਦੁਨੀਆਂ ਬੜੇ ਪਿਆਰ ਸਤਿਕਾਰ ਨਾਲ ਮਿਲਦੀ ਆ, ਦਰਸ਼ਨ ਕਰਦੀ ਆ, ਤੇ ਉਹਨਾਂ ਦੇ ਦਰਸ਼ਨ ਕਰਨ ਨਾਲ ਹੀ ਸ਼ਹਿਨਸ਼ਾਹ ਦੇ ਦਰਦ ਉਹਨਾਂ ਦੇ ਦੁੱਖ ਦੂਰ ਹੋ ਜਾਂਦੇ ਆ ਜੀ, ਤੇ ਨਾਲੇ ਉਹ ਫਰਿਆਦ ਕਰਦੇ ਆ ਦਾਤਾ ਜੀ, ਤੁਸੀਂ ਤੇ ਬੜੇ, ਪਤਾ ਨਹੀਂ ਸਾਨੂੰ ਲੱਗਦਾ ਕਿਹੜੀ ਬਰਕਤ ਆ, ਸਾਡੇ ਦੇਖ ਕੇ ਦੁੱਖ ਦੂਰ ਹੋਈ ਜਾਂਦੇ ਆ, ਪਰ ਸਾਡੇ ਦੇਸ਼ 'ਚ
ਕੱਲੇ ਚੌਲ ਹੀ ਹੁੰਦੇ ਆ, ਹੋਰ ਹੁੰਦਾ ਕੁਛ ਨਹੀਂ। ਅਸੀਂ ਚੌਲਾਂ ਦੀ ਭੇਟਾ ਲਿਆਉਂਦੇ ਹਾਂ, ਉਹ ਛਕਣ ਲਈ ਤਾਂ ਪ੍ਰਵਾਨ ਕਰੋ ਜੀ। ਦਾਤਾ ਜੀ ਕਹਿੰਦੇ ਪਰੇਸ਼ਾਨ, ਅਸੀਂ ਪਰੇਸ਼ਾਨ ਹਾਂ, ਕਿਸੇ ਚੀਜ਼ ਦੀ ਲੋੜ ਹੀ ਨਹੀਂ ਹੈਗੀ। ਇਸੇ ਗੱਲ ਨਾ ਅਨੇਕਾਂ ਦਿਨ ਲੰਘ ਗਏ, ਜੇ ਜੇ ਕਹਿ ਲਈਏ 15-20 ਦਿਨ ਲੰਘ ਗਏ, ਇਹ ਤਾਂ ਮਾਮੂਲੀ ਗੱਲ ਆ ਜੀ। ਨਾ ਕੋਈ ਭੇਟਾ ਲੈਂਦੇ ਨਾ ਕੋਈ, ਤੇ ਜੇ ਕਹਿੰਦੇ ਆ, ਜੇ ਕੋਈ ਸਵਾਲ ਕਰਦੇ ਆ ਤਾਂ ਕਹਿੰਦੇ ਤੁਹਾਡੇ ਰਾਜੇ ਨੂੰ ਦੱਸਾਂਗੇ। ਅੱਛਾ ਜੀ। ਤੇ ਮਾਸਟਰ ਕਹਿੰਦੇ ਚੁੱਪ ਕਰਕੇ, ਬੜੀ ਆਤਮਾ ਚੰਗੀ, ਬੜਾ ਰੂਪ ਸੋਹਣਾ, ਤੇ ਤਿੰਨ ਜਣੇ ਹੈਗੇ ਆ, ਤੇ ਕਿਸੇ ਤੋਂ ਕੁਝ ਨਹੀਂ ਮੰਗਦੇ, ਸਵਾਲ ਪਾਉਂਦੇ ਆ। ਤੇ ਜੇ ਅਸੀਂ ਕਹਿੰਦੇ ਜੀ ਇਹਦੇ ਚੌਲਾਂ ਤੋਂ ਬਗੈਰ ਹੁੰਦਾ ਕੁਛ ਨਹੀਂ, ਕਹਿੰਦੇ ਸਭ ਕੁਛ ਹੋਊਗਾ, ਕਹਿੰਦੇ ਜੀ ਕਿੱਦਾਂ, ਉਹ ਕਹਿੰਦੇ ਰਾਜੇ ਨੂੰ ਦੱਸਾਂਗੇ ਜੀ। ਅੱਛਾ। ਇਹ ਗੱਲਾਂ ਅਖੀਰ ਰਾਜੇ ਤੱਕ ਪਹੁੰਚ ਗਈਆਂ ਵੀ ਇੰਨਾ ਚਿਰ ਹੋ ਗਿਆ ਬੈਠਿਆਂ ਨੂੰ, ਦੁਨੀਆਂ ਦੇਖ ਕੇ ਉਹਨਾਂ ਦੇ ਦਰਸ਼ਨ ਕਰਕੇ ਆਨੰਦਮਈ ਹੋ ਜਾਂਦੀ ਆ ਜੀ। ਨਾ ਕੁਛ ਭੇੜਾ ਲੈਂਦੇ ਆ, ਨਾ ਕੋਈ ਮੰਗਦੇ ਆ, ਪਤਾ ਨਹੀਂ ਕਾਹਦੇ ਆਸਰੇ ਜੀ ਜਾਂਦੇ ਆ ਜੀ। ਇੱਕੋ ਹੀ ਗੱਲ ਕਹਿੰਦੇ ਵੀ ਤੁਹਾਡੇ ਰਾਜੇ ਨੂੰ ਦੱਸਾਂਗੇ। ਅੱਛਾ ਜੀ। ਤੇ ਰਾਜੇ ਕੋਈ ਵੀ ਗੱਲਾਂ ਚਲੇ ਗਏ ਵੀ ਰਾਜਾ ਤੁਸੀਂ ਆਪ ਹੀ ਦਰਸ਼ਨ ਕਰੋ, ਇੰਨੀ ਮਹਾਨ ਸ਼ਖਸੀਅਤ, ਕਿਹੜੀ ਗੱਲ ਤੁਹਾਨੂੰ ਉਹ ਦੱਸ ਦੇਣ, ਦਰਸ਼ਨ ਚਾਹੁੰਦੇ ਆ ਤੇ ਆਪਣੇ ਦੇਹ ਦਾ ਜੇ ਕੋਈ ਭਲਾ ਹੀ ਹੋ ਜਾਏ। ਹਾਂਜੀ। ਰਾਜੇ ਨੇ ਦੇਖਿਆ ਬਈ ਇੰਨੀ ਖੁਸ਼ੀ, ਤੇ ਰਾਜੇ ਨੇ ਬਹੁਤ ਸਾਰੀਆਂ ਭੇਟਾਂ ਲੈ ਕੇ ਤੇ ਰਾਜਾ ਸ਼ਹਿਨਸ਼ਾਹ ਦੇ ਆ ਹਾਜ਼ਰ ਹੋਇਆ ਜੀ। ਆ ਭੇਟਾਂ ਹੀਰੇ ਜਵਾਹਰਲਾਤ ਭੇਟ ਕੀਤੇ ਤੇ ਸ਼ਹਿਨਸ਼ਾਹ ਕਹਿੰਦੇ ਸਾਡੇ ਤੇ ਕਿਸੇ ਕੰਮ ਨਹੀਂ, ਕੀ ਕਰਨੇ ਇਹ ਜੀ, ਇਹ ਤੁਹਾਡੇ ਕੰਮ ਹੋਏ, ਤੈਨੂੰ ਵਰਤੋ ਇਹਨਾਂ ਨੂੰ। ਕਈ ਤਰ੍ਹਾਂ ਦੇ ਸਵਾਲ ਕੀਤੇ, ਉਹਨਾਂ ਦਾ ਇੱਕੋ ਹੀ ਸਵਾਲ ਸੀ ਵੀ ਨਹੀਂ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਉਹ ਕਹਿੰਦੇ ਜੀ ਵੀ ਅਸੀਂ ਤੇ ਕੋਈ ਤੁਹਾਡੇ ਤੋਂ ਭਲਾ ਕਰਾਉਣੇ ਚਾਹੁੰਦੇ, ਸਾਨੂੰ ਕੋਈ ਭੇਟਾ ਲਵਾਉਂਗੇ ਤੇ ਫਿਰ ਹੀ ਸਾਡੀ ਭੇਟਾ ਮਨਜ਼ੂਰ ਕਰੋਗੇ, ਫਿਰ ਹੀ ਸਾਡਾ ਕੋਈ ਭਲਾ ਹੋਊਗਾ ਜੀ। ਤੁਸੀਂ ਭੇਟਾ ਹੀ ਨਹੀਂ ਸਾਡੀ ਲੈਂਦੇ। ਕਹਿੰਦੇ ਤੁਹਾਡੀ ਚੰਚਲ ਭੇਟਾ ਆ, ਇਸ ਕਰਕੇ ਨਹੀਂ ਲੈਂਦੇ। ਤੇ ਕਹਿੰਦੇ ਚੰਚਲ ਭੇਟਾ, ਕਹਿੰਦੇ ਵੀ ਆਪਦੇ ਜੀਵਨ ਨਾਲ ਰਾਜਨ ਜਦ ਧਿਆਨ ਮਾਰਖਾਂ, ਜਿਹੜਾ ਤੇਰਾ ਵਿਹਾਰ ਮਹਿਲਾਂ 'ਚ ਹੁੰਦਾ ਦੁਨੀਆਂ ਦੇ ਨਾਲ, ਮਟਿਆਰ ਲੜਕਾਂ ਨਾਲ ਸ਼ਾਦੀ ਸ਼ੁਦਾ 'ਚ, ਉਹ ਸ਼ਿੰਗਾਰ ਦੁਨੀਆਂ ਦਾ ਮਾਪਿਆਂ ਦਾ ਹੁੰਦਾ ਜੀ। ਰਾਜੇ ਦਾ ਤੇ ਜਨਤਾ ਸਾਂਭਣਦਾ ਹੁੰਦਾ, ਤੇ ਤੂੰ ਇਹ ਸਾਰਾ ਜੀਵਨ ਉਸ ਬੱਚੀ ਦਾ ਸਾਰੀ ਉਮਰ ਲਈ, ਤੇ ਤੂੰ ਕਿੱਧਰ ਦਾ ਰਾਜਾ ਤੇ ਕਿੱਧਰ ਦੀ ਤੂੰ ਸੁੱਖ ਦੇਣ ਦਿਆਂ, ਤੇ ਤੂੰ ਇਹ ਕਮਾਈ ਦੇ ਨਾਲ ਏਦਾਂ ਦੀ ਨਾਲ ਹੀ ਜਾਣੀ ਆ। ਤੇ ਇਹ ਚੰਚਲ ਮਤ ਦਾ ਜਿਹੜੇ ਗੁਰੂ ਨਾਨਕ ਸਾਹਿਬ ਦੇ ਸ਼ਬਦ ਉੱਥੇ ਆਉਂਦੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ, ਗੁਰ ਕੀ ਪ੍ਰਤੀਤ ਨਾ ਆਈ ਆ ਸ਼ਬਦ ਨਾ ਲਾਗੋ ਭਾਓ, ਉਸ ਨੂੰ ਸੁੱਖ ਨਾ ਉਪਜੇ ਭਾਵੇਂ 100 ਗੇੜਾ ਆਵੋ ਜਾਓ। ਗੁਰਦੁਆਰੇ ਨਹੀਂ 100 ਜਾਮਾ ਭਾਵੇਂ ਆ ਕੇ ਚਲੇ ਜਾਓ, ਜੇ ਗੁਰੂ ਦਾ ਭਗਵਾਨ ਨਾਲ ਚੇਤਾ ਨਾ ਆਇਆ ਤੇ ਪੂਰਾ ਨਹੀਂ ਹੋਣਾ ਜੀ। ਤੇ ਅਗਲਾ ਆਉਂਦਾ ਵੀ ਮਨਮੁੱਖ ਆਵੇ ਮਨਮੁੱਖ ਜਾਵੇ, ਮਨਮੁੱਖ ਫਿਰ ਝੂਟਾਂ ਖਾਵੇ ਜੀ। ਜਿਤਨੇ ਨਰਕ ਸੇ ਮਨਮੁੱਖ ਭੋਗੇ, ਗੁਰਮੁਖ ਲੇਪ ਨਾ ਮਾਸਾ ਹੈ ਜੀ। ਤੂੰ ਇਹ ਮਨਮੁੱਖ ਇੰਨੇ ਕੰਮ ਕਰਤੇ, ਗੁਰਮੁਖ ਨੂੰ ਤਾਂ ਹਵਾ ਭਰ ਉੱਥੇ ਨਹੀਂ, ਤੇ ਇਹ ਤਾਂ ਭਾਵੇਂ ਹਜ਼ਾਰਾਂ ਜਨਮ ਹੋਣ, ਜਿਹੜਾ ਤੂੰ ਕੰਮ ਕਰਦਾ ਇਹ ਤਾਂ ਕਦੇ ਮੁੱਕਣ ਵਾਲਾ ਹੀ ਨਹੀਂ ਜੀ। ਦਰਬਾਰ ਸਾਹਿਬ ਦੇ 1001 ਅੰਗ ਤੇ ਸ਼ਬਦ ਆ, ਇਹ ਸ਼ਹਿਨਸ਼ਾਹ ਦੇ ਪਵਿੱਤਰ ਸ਼ਬਦ ਆ ਜੀ। ਬੇਕਾਰ ਹਰ ਜਿਉ ਵਿਖੇ ਭੋਗੇ, ਤਬ ਤੱਕ ਥੰਮ ਗੱਲ ਆਏ ਜੀ। ਬੇ
जी ਵਿਸਾਰ ਹਰ ਜਿਉ ਵਿਖੇ ਭੋਗੇ ਤਾਪ ਤਾਂ ਥੰਮ ਗੱਲ ਲੱਗ ਹੈ ਜੀ ਇਹ ਵੀ ਉੱਥੇ ਤੇ ਤੱਤੇ ਥੰਮ ਜਿਹੜੇ ਆ ਇਹ ਜਿੱਦਾਂ ਦੇ ਇੱਥਾਂ ਦੇ ਵਿਕਾਸ ਕਰਦੇ ਇੱਦਾਂ ਦੇ ਕਲਬੂਤ ਜੀ ਉੱਥੇ ਬਣੇ ਆ ਤੇ ਇੱਦਾਂ ਦੇ ਤੱਤਿਆਂ ਥੰਮਾਂ ਨਾਲ ਕਲਬੂਤ ਮੁੜ ਕੇ ਉੱਥੇ ਇੱਦਾਂ ਦੇ ਪਿਆਰ ਨੇ ਮਿਲਾਏ ਜਾਂਦੇ ਆ ਜੀ ਪਹਿਲਾਂ ਤੱਤੇ ਗਲ ਸੰਗਲ ਹੁੰਦੇ ਆ ਤੱਤੇ ਗਲ ਸੰਗਲ ਪਾ ਕੇ ਤੇ ਫਿਰ ਉਸ ਜੀਵਨ ਨੂੰ ਉਸੇ ਤਰ੍ਹਾਂ ਮੇਲ ਮਿਲਾਪ ਲਈ ਦਿੱਤਾ ਜਾਂਦਾ ਤੇ ਇਹ ਤਸੀਹਾ ਦੇ ਕੇ ਤੇ ਇਹ ਤੇਰਾ ਕਿਹੜਾ ਰਾਜ ਆ ਜਿਹਨਾਂ ਤੂੰ ਪਾਉਣਾ ਤੇ ਰਾਜੇ ਦੀਆਂ ਚੀਕਾਂ ਨਿਕਲ ਗਈਆਂ ਸੁਣ ਕੇ ਕਹਿੰਦਾ ਮੈਂ ਤਾਂ ਕਦੇ ਸੁਣਿਆ ਹੀ ਨੀ ਰੱਬ ਮੈਨੂੰ ਪਤਾ ਹੀ ਨੀ ਵੀ ਰੱਬ ਕੀ ਹੁੰਦਾ ਅੱਛਾ ਜੀ ਮੈਨੂੰ ਤੇ ਅਜੇ ਤਿਆਜੇ ਤੁਹਾਡੇ ਦੱਸਣ ਨਾ ਲੱਗਾ ਪਤਾ ਤੇ ਰੱਬ ਹੀ ਤੁਸੀਂ ਹਾਂ ਮੈਨੂੰ ਤਾਂ ਰੱਬ ਦਿਸ ਰਿਹਾ ਨੀ ਮੈਨੂੰ ਅੱਜ ਤਿਆਜੇ ਦੱਸਣ ਨਾ ਮੈਨੂੰ ਦਿਸਿਆ ਵਾ ਜੀ ਤੇ ਫਿਰ ਚੀਕਾਂ ਨਿਕਲੀਆਂ ਤਾਂ ਕੀ ਕਹਿੰਦਾ ਸੁਣ ਕੇ ਸ਼ਬਦ ਗੁਰੂ ਕੇ ਹੋਸ਼ ਹੋ ਗਏ ਰਾਜੇ ਦੇ ਹਵਾਈ ਬਣੂ ਕੀ ਹੁਣ ਮੇਰਾ ਸ਼ਹਿਨਸ਼ਾਹ ਮੈਂ ਤਾਂ ਕਦੇ ਕੀਤੀ ਨਾ ਨੇਕ ਕਮਾਈ ਬਣੂ ਕੀ ਹੁਣ ਮੇਰਾ ਸ਼ਹਿਨਸ਼ਾਹ ਮੈਂ ਕਦੇ ਕਿਸੇ ਦੀ ਨਾ ਖੈਰ ਮਨਾਈ ਬਣੂ ਕੀ ਹੁਣ ਮੇਰਾ ਸ਼ਹਿਨਸ਼ਾਹ ਗਲ ਤੱਤੇ ਸੰਗਲ ਤੱਤੇ ਕਲਬੂਤਾ ਗਲਵੱਕੜੀ ਜਾਂ ਪਾਗੋਈ ਬਣੂ ਕੀ ਫਿਰ ਮੇਰਾ ਸ਼ਹਿਨਸ਼ਾਹ ਵਾਸਤੇ ਪਾ ਕੇ ਡਿੱਗਾ ਚਰਨੀ ਤੇ ਕਹਿੰਦਾ ਵੀ ਇੱਕ ਵਾਰੀ ਬਖਸ਼ ਦਿਓ ਮੈਨੂੰ ਦਿਸਿਆ ਹੀ ਆ ਗਿਆ ਮੈਂ ਤਾਂ ਅੰਨੇ ਹੋਏ ਨੂੰ ਕੁਛ ਦੱਸਿਆ ਨਹੀਂ ਫਿਰ ਸ਼ਹਿਨਸ਼ਾਹ ਨੇ ਕਿਹਾ ਵੀ ਭੁੱਲ ਉਹਦੀ ਬਖਸ਼ਾ ਕੇ ਤੇ ਫਿਰ ਉਹਨੂੰ ਕਿਹਾ ਧਰਮਸਾਲ ਬਣਾ ਉਹਨਾਂ ਬੱਚਿਆਂ ਤੋਂ ਸਾਹਮਣੇ ਖੜੋ ਕੇ ਸਾਰੀ ਦੁਨੀਆਂ ਦੇ ਮਾਫ਼ੀ ਵਾਲੇ ਭੁੱਲ ਬਖਸ਼ਾ ਤੇ ਮੁੜ ਕੇ ਤੇਵਾ ਤੋਵਾ ਕਰ ਤੇ ਉਹਨਾਂ ਹੀ ਬੱਚਿਆਂ ਦੀ ਸੇਵਾ ਕਰ ਦੇ ਮੈਂ ਭੁੱਲ ਕੇ ਜੋ ਕੀਤਾ ਉਹ ਮੈਨੂੰ ਬਖਸ਼ਿਆ ਜਾਵੇ ਏਦਾਂ ਤਰਲੇ ਪਾ ਕੇ ਫਿਰ ਗੁਰੂ ਨਾਨਕ ਸਾਹਿਬ ਦੇ ਚਰਨੀ ਪੈ ਕੇ ਸਿੱਖ ਬਣਿਆ ਧਰਮਸਾਲਾ ਬਣਾਈ ਗੁਰੂ ਕਾ ਸੇਵਕ ਬਣ ਕੇ ਆਗਿਆ ਬਣ ਕੇ ਇਸ ਰਸਤੇ ਤੁਰਿਆ ਗੁਰੂ ਨਾਨਕ ਜੀ ਦੀ ਮਹਿਮਾ ਅੰਦਰ ਗੁਰੂ ਨਾਨਕ ਸਾਹਿਬ ਦੇ ਜਿਹੜੇ ਗੁਣ ਆ ਉਹਨਾਂ ਦੇ ਦੁਨੀਆਂ ਤੇ ਆਉਣ ਤੇ ਉਹ ਗਿਣੇ ਨਹੀਂ ਜਾ ਸਕਦੇ ਜੇ ਨਿਮ ਸ਼ਿਕਾਰ ਵੀ ਕੀਤੀ ਜਾਵੇ ਤੇ ਪਹੁੰਚ ਜਾਵੇ ਤੇ ਕੋਟਾਂ ਕਟਾਨ ਧੰਨਵਾਦ ਆ ਉਹਨਾਂ ਦਾ ਤੇ ਤੁਹਾਡੇ ਪਿਆਰ ਦਾ ਜੱਗੀ ਜੀ ਮੈਂ ਕੀ ਆਖਾਂ ਤੁਹਾਡੇ ਪਿਆਰ ਬਾਰੇ ਮੈਂ ਤੇ ਸਰੋਤਿਆਂ ਦੇ ਜਿੱਦਾਂ ਕਹਿੰਦੇ ਵੀ ਹੁਣ ਤੇ ਆਪਦੀ ਆਪ ਬੂਥੀ ਦੇਖਣ ਨੂੰ ਜੀ ਨਹੀਂ ਕਰਦਾ ਨਹੀਂ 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 ਇਹ ਤਾਂ ਹਜੇ ਵੀ ਮੈਂ ਤਾਂ ਚਲੋ ਮਿਲਿਆ ਹੋਇਆ ਬਹੁਤ ਵਧੀਆ ਅਤੇ ਬਾਕੀ ਜਿਹੜੇ ਤੁਹਾਡੇ ਖਜ਼ਾਨਾ ਜਿਹੜਾ ਜੀ ਉਹ ਜ਼ਰੂਰੀ ਹੈ ਨਾ ਸਾਂਝਾ ਕਰਨਾ ਜੀ ਜਿਹੜਾ ਤੁਹਾਡੇ ਗਿਆਨ ਦਾ ਬਾਕੀ ਜਿੱਦਾਂ ਤੁਹਾਡੇ ਪਿਆਰ 'ਚੋਂ ਅਤੇ ਸਭ ਤੋਂ ਪਹਿਲਾਂ ਜੋ ਤੁਹਾਡੇ ਨਾਲ ਗੱਲ ਚੱਲਦੀ ਸੀ ਤੇ ਤੁਹਾਨੂੰ ਕਾਲ ਆਈ ਸੀ ਜਿਹੜਾ ਆਹ ਜਿਹੜਾ ਫੋਟੋ ਤੋਂ ਹੀ ਲਾਉਂਦੇ ਸਾਡੇ ਇੱਥੇ ਅਤੇ ਇੱਕ ਬੀਬੀ ਨੇ ਕਾਲ ਕੀਤੀ ਵੀ ਜੱਗੀ ਜੀ ਭਾਅ ਜੀ ਤੇ ਤਿੰਨ ਚਾਰ ਵੀ ਤੋਂ ਤੁਹਾਨੂੰ ਅਣਜਾਣ ਕਹਿਣਾ ਹੋਵੇ ਕਹਿੰਦੀ ਇਹਨਾਂ ਦੀ ਫੋਟੋ ਹੀ ਦਿਖਾ ਦਿਓ ਅਣਜਾਣ ਉਸ ਦੀ ਭੈਣ ਦਾ ਮੈਂ ਕੀ ਪਿਆ ਉਹਦਾ ਮੈਂ ਨਾਂ ਤਾਂ ਨਹੀਂ ਪੁੱਛ ਸਕਦਾ ਮੈਂ ਤਾਂ ਉਹਦੇ ਪਿਆਰ ਨੂੰ ਨਿਮਸ਼ਕਾਰ ਕਰ ਸਕਦਾ ਵੀ ਇੰਨਾ ਪਿਆਰ ਦਰਸ਼ਕਾਂ ਦਾ ਤੁਹਾਡਾ ਸਿਰ ਹੱਥ ਆ ਮੇਰੇ ਪਿਆਰਿਓ ਮੈਂ ਇਹਦਾ ਦੇਣ ਨਹੀਂ ਦੇ ਸਕਦਾ ਨਿਭ ਜਾਵੇ ਅਰਦਾਸ ਕਰਦਾ ਆਸ ਰੱਖਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਮਿਹਰਬਾਨੀ ਅਨਜਾਨ ਸਾਹਿਬ ਬਹੁਤ ਮਿਹਰਬਾਨੀ ਜੀ ਤੁਹਾਡੀ ਨਾਲ ਦੀ ਨਾਲ ਅਗਰ ਗੱਲ ਕਰੀਏ ਬ੍ਰੇਕ ਦਾ ਸਮਾਂ ਜਿਹੜਾ ਕਾਫੀ ਹੋ ਗਿਆ ਉਮੀਦ ਕਰਦਾ ਅਨਜਾਨ ਸਾਹਿਬ ਦੀਆਂ ਗੱਲਾਂ ਤੁਹਾਨੂੰ ਬਹੁਤ ਵਧੀਆ ਲੱਗੀਆਂ ਹੋਣਗੀਆਂ ਅਕਸਰ ਲੱਗਦੀਆਂ ਨੇ ਅਤੇ ਬ੍ਰੇਕ ਤੋਂ ਬਾਅਦ ਫਿਰ ਤੁਹਾਡੀਆਂ ਕਾਲਾਂ ਸਿਲਸਿਲਾ ਸ਼ੁਰੂ ਕਰਾਂ ਕਾਲਾਂ ਬਹੁਤ ਸਾਰੀਆਂ ਆ ਰਹੀਆਂ ਸੀ ਜਦੋਂ ਮੈਂ ਅਨਜਾਨ ਸਾਹਿਬ ਨਾਲ ਗੱਲ ਕਰ ਰਹੀ ਸੀ ਪਰ ਮੈਂ ਵਿੱਚੋਂ ਕਾਲਾਂ ਚੱਕਣੀਆਂ ਠੀਕ ਨਹੀਂ ਸਮਝੀਆਂ ਗੱਲ ਦਾ ਫਲੋ ਟੁੱਟਦਾ ਹੁਣ ਕਾਲ ਕਰ ਲਓ ਆਪਾਂ ਬ੍ਰੇਕ ਤੋਂ ਬਾਅਦ ਤੁਹਾਡੇ ਨਾਲ ਹੀ ਗੱਲਾਂ ਕਰਨੀਆਂ ਦੇਖਦੇ ਰਹੋ 10 ਮਿੰਟ ਜੀ ਹਾਜ਼ਰ ਹੈ ਇੱਕ ਵਾਰ ਫਿਰ ਅਤੇ ਨਾਲ ਦੀ ਨਾਲ ਕਾਲਾਂ ਵਾਲੇ ਪਾਸੇ ਚੱਲਦੇ ਹਾਂ ਆਪਾਂ ਅਤੇ ਗੱਲ ਵਿਸ਼ਾ ਜਿਹੜਾ ਆਪਾਂ ਇਹ ਰੱਖਣਾ ਚਾਹੁੰਦੇ ਹਾਂ ਕਿ ਇੱਥੋਂ ਦੀ ਵੀ ਖੇਤੀ ਆਪਾਂ ਦੇਖੀ ਹੈ ਜੀ ਸੁਣੀ ਦਾ ਜੀ ਕਿਸੇ ਦੇ 15,000 ਅਤੇ ਕਿਸੇ ਦੇ 20 ਅਤੇ ਕਿਸੇ ਦੇ 25-35 ਕਿਸੇ ਦੇ 60,000 ਏਕੜ ਜ਼ਮੀਨ ਹੈ ਅਤੇ ਉੱਥੇ ਜੇ ਕਿਸੇ ਦੀ 100 ਏਕੜ ਹੈਗੀ ਤਾਂ ਉਹ ਬਾਅਦ 'ਚ ਪਤਾ ਲੱਗਦਾ 5 ਸਾਲਾਂ ਦੇ ਵਿੱਚ ਤਾਂ ਉਹ 50 ਰਹਿ ਗਈ ਅਤੇ 10 ਸਾਲਾਂ ਦੇ ਵਿੱਚ 25 ਰਹਿ ਗਈ ਅਤੇ ਮੁੜ ਕੇ ਉਹ ਖੁਰ ਜਾਂਦੀ ਹੈ ਮੈਂ ਕਿਸਾਨਾਂ ਦੀ ਅਸੀਂ ਗੱਲ ਕਰ ਰਹੇ ਕਿਸਾਨਾਂ ਨੂੰ ਸਮਰਪਿਤ ਪ੍ਰੋਗਰਾਮ ਹੈ ਪਰ ਅਸੀਂ ਜਿਹੜਾ ਡਿਸਕਸ ਅੱਜ ਇਹ ਕਰਨਾ ਚਾਹੁੰਦੇ ਤੁਹਾਡੇ ਨਾਲ ਕਿ ਉੱਥੋਂ ਦੀ ਖੇਤੀ ਅਤੇ ਇੱਥੋਂ ਦੀ ਖੇਤੀ ਦੇ ਵਿੱਚ ਫਰਕ ਕੀ ਹੈ ਉੱਥੇ ਕੀ ਕਮੀਆਂ ਨੇ ਖੇਤੀ ਦੇ ਵਿੱਚ
ਇੱਥੇ ਕੀ ਪਲੱਸ ਪੁਆਇੰਟ ਹੈਗੇ ਨੇ ਸਾਡੇ, ਇਹ ਆਪਾਂ ਹਲਕੇ ਫੁਲਕੇ ਅੰਦਾਜ਼ 'ਚ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਾਲਾਂ ਸਿਲਸਿਲਾ ਸ਼ੁਰੂ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ, ਸਰਦਾਰ ਗੁਰਦੀਪ ਸਿੰਘ ਸੰਧਰ ਸਾਹਿਬ। ਹਾਂਜੀ ਜੱਗੀ ਸਾਹਿਬ, ਮੋਦੀ ਸਾਹਿਬ ਨੂੰ ਬੇਨਤੀ ਕਰੋ ਵੀ ਇੱਕ ਵਾਰੀ ਬੁੱਧਵਾਰ ਨੂੰ ਅੰਜਾਨ ਸਾਹਿਬ ਦੇ ਮਨ ਕੀ ਬਾਤ ਵੀ ਸੁਣ ਲਓ। ਕਿਸੇ ਦੁਨੀਆ ਇੰਨੀ ਕਹਿ ਰਹੀ ਹੈ ਜੀ, ਕਰੋੜਾਂ ਲੋਕ ਪੂਰੀ ਦੁਨੀਆ ਦੇ ਵਿੱਚੋਂ ਕਹਿ ਰਹੇ ਨੇ, ਵਿੱਚੇ ਪੂਰੇ ਭਾਰਤ ਵਾਸੀ ਵੀ ਅਤੇ ਵਿੱਚੇ ਬਾਹਰਲੇ ਮੁਲਕਾਂ ਦੇ ਵਾਸੀ ਵੀ, ਵਿੱਚੇ ਹੋਰ ਕਮਿਊਨਿਟੀ ਹੋਰ ਤੱਕ ਲੋਕ ਵੀ, ਅਤੇ ਕਿਸੇ ਦੇ ਮਨ ਦੀ ਬਾਤ ਸੁਣ ਲੈਣ। ਨਹੀਂ ਅੰਜਾਨ ਸਾਹਿਬ ਵੀ ਇੱਕ ਵਾਰੀ ਸੁਣ ਲੈਣ ਤਾਂ ਉਹ ਸ਼ਾਇਦ ਉਹ ਉੱਥੇ ਵਾਲੇ ਰਾਜੇ ਵਾਲੇ ਦੀ ਤਰ੍ਹਾਂ ਉਹ ਵੀ ਥੋੜ੍ਹੇ ਜਿਹੇ ਠੀਕ ਹੋ ਜਾਏ। ਬਾਕੀ ਗੱਲ ਸੁਣੋ, ਅੰਜਾਨ ਸਾਹਿਬ ਸਾਡੇ ਇੱਥੇ ਤਲਸਾ ਸ਼ਹਿਰ 'ਚ ਆਏ ਸੀ, ਮੈਂ ਮਿਲਿਆ ਸੀ ਉਹਨਾਂ ਨੂੰ ਤੇ ਬਹੁਤ ਖੁਸ਼ੀ ਹੋਈ ਉਹਨਾਂ ਨੂੰ, ਫਿਰ ਮੈਂ ਦੱਸਿਆ ਥੋੜੀ ਜਿਹੀ ਗੱਲਬਾਤ ਹੋਈ। ਬਹੁਤ ਅੱਛੇ ਇਨਸਾਨ ਆ, ਬਹੁਤ ਜ਼ਿਆਦਾ, ਬਹੁਤ ਵਧੀਆ ਜੀ ਜਾਣਕਾਰੀ। ਤੇ ਮੈਂ ਉਹਨਾਂ ਦੀ ਬਹੁਤ, ਉਹਨਾਂ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ ਉਹਨਾਂ 'ਚ ਬੜਾ ਤੱਤ ਹੁੰਦਾ, ਗਹਿਰਾਈ ਹੁੰਦੀ ਆ, ਔਰ ਗੁਰੂ ਗ੍ਰੰਥ ਸਾਹਿਬ ਦੇ ਉਹ ਤੋਂ ਬਾਹਰ ਨਹੀਂ ਹੁੰਦੇ, ਉਹਦੇ ਉਹਦੇ ਅਨੁਸਾਰ ਇਸ ਇਸ ਪੰਨੇ ਤੇ ਆਹ ਲਿਖਿਆ ਆ, ਉਸ ਬਕਾਇਦਾ ਉਹਦੇ ਨਾਲ ਚੱਲਦੇ ਆ ਜੀ। ਬਿਲਕੁਲ, ਮੈਨੂੰ ਬਹੁਤ ਪਸੰਦ ਆ ਉਹਨਾਂ ਦਾ ਪ੍ਰੋਗਰਾਮ ਜੀ। ਗਿਆਨ ਦਾ ਖਜ਼ਾਨਾ ਨੇ ਜੀ, ਗਿਆਨ ਦਾ ਸਮੁੰਦਰ ਨੇ। ਹਾਂ ਬਹੁਤ ਕੁਛ ਅਸੀਂ ਦੋ ਚਾਰ ਤੁਪਕੇ ਵਿੱਚੋਂ ਲੈਣ ਦੀ ਕੋਸ਼ਿਸ਼ ਕਰੀ ਦੀ ਹੈ ਸਾਡੇ ਵਾਸਤੇ। ਤੇ ਕੀ ਸੰਦਰ ਸਾਹਿਬ ਕਹਿਣਾ ਚਾਹੁੰਦੇ ਜੀ, ਕਿੱਥੇ ਫਰਕ ਹੈਗਾ ਖੇਤੀਬਾੜੀ ਦਾ ਜਿਹੜਾ ਇੰਨਾ ਜ਼ਿਆਦਾ ਬਾਹਰਲੇ ਮੁਲਕਾਂ ਦੀ ਅਗਰ ਅਸੀਂ ਗੱਲ ਕਰੀਏ ਤਾਂ ਇੱਥੇ ਜਿਹੜੇ ਕਾਨੂੰਨ ਨੂੰ ਲਾਗੂ ਕਰਨੇ ਚਾਹੁੰਦੇ ਨੇ ਇੱਥੇ ਆਲਰੇਡੀ ਲਾਗੂ ਨੇ ਉਹ? ਹਾਂ, ਇਹਨਾਂ ਮੁਲਕਾਂ ਨੇ ਸਾਰਾ ਕੁਛ ਦੇਖਿਆ ਆ, ਪਰ ਉੱਥੇ ਉਹ ਥੋੜਾ ਹੋਰ ਹਿਸਾਬ ਨਾਲ ਚਾਹੁੰਦੇ ਆ। ਉਹਨਾਂ ਨੇ ਤਾਂ ਜਿਹੜੇ ਉਹਨਾਂ ਨੂੰ ਵੇਚੇ ਆ, ਜਿਹੜੇ ਲੋਕ ਵੱਡੇ ਆ ਉਹਨਾਂ ਨੂੰ, ਅੰਡਾਨੀ ਅੰਬਾਨੀ ਨੂੰ, ਉਹ ਤਾਂ ਕੁਛ ਅਲੱਗ ਕਰ ਦੇਣਗੇ ਨਾ, ਉਹ ਤਾਂ ਸਿਸਟਮ ਇਹ ਥੋੜੀ ਕਰਨਗੇ। ਇਹਦਾ ਕਿਆ ਇਹ ਜਾਂਦਾ ਹੈ, ਮੈਂ ਜਿਹੜੀ ਗੱਲ ਮੈਂ ਕਿਤੇ ਪੜ੍ਹੀ ਸੁਣੀ ਕਿਸੇ ਪੱਤਰਕਾਰ ਨੇ ਦੱਸੀ ਵੀ ਜਦੋਂ 2014 ਦੇ ਵਿੱਚ ਇਲੈਕਸ਼ਨਾਂ ਹੋਣੀਆਂ ਸੀਗੀਆਂ, ਹਾਂਜੀ, ਤਾਂ ਉਦੋਂ ਅਡਵਾਨੀ, ਲਾਲ ਕ੍ਰਿਸ਼ਨ ਅਡਵਾਨੀ ਸੀ ਕੈਂਡੀਡੇਟ ਪ੍ਰਾਈਮ ਮਿਨਿਸਟਰ ਦਾ, ਜਿਹੜਾ ਡਿਜ਼ਰਵ ਕਰਦਾ ਸੀ। ਤੇ ਮੋਦੀ ਸਾਹਿਬ ਕਹਿੰਦੇ ਮੈਂ ਹੈਗਾ ਕੈਂਡੀਡੇਟ। ਗੱਲ ਮੁੜ ਕੇ ਕਿੱਥੇ ਮੁੱਕੀ ਵੀ ਜਿਹੜਾ ਚੋਣ ਫੰਡ ਸਾਰਾ 2014 ਦਾ ਖਰਚੂਗਾ ਉਹ ਪ੍ਰਧਾਨ ਮੰਤਰੀ ਦਾ ਅਸੀਂ ਕੈਂਡੀਡੇਟ ਬਣਾਵਾਂਗੇ, ਤੇ ਫਿਰ ਅਡਵਾਨੀ ਸਾਹਿਬ ਤਾਂ ਵਿਚਾਰੇ ਸਿੱਧੇ ਬੰਦੇ, ਤੇ ਉਹਨਾਂ ਨੇ ਕਿੱਥੋਂ ਕਰਨਾ? ਤਾਂ ਉਦੋਂ ਇਹ ਅਡਾਨੀਆਂ ਅੰਬਾਨੀਆਂ ਦੇ ਇੜਕੇ 'ਚ ਕਿਤੇ ਆ ਗਿਆ, ਤੇ ਉਦੋਂ ਬਾਅਦ ਸੂਤ ਨਹੀਂ ਆਇਆ, ਕੰਮ ਬਾਹਰ ਨਹੀਂ ਨਿਕਲ ਸਕਿਆ। ਹਾਂ, ਫਿਰ ਉਹਨਾਂ ਨੇ ਕਹਿਤਾ ਵੀ ਮੋਦੀ ਸਾਹਿਬ ਨੂੰ ਵੀ ਅਸੀਂ ਤੈਨੂੰ ਖਰਚਾ ਪੂਰਾ ਤੇਰੇ 'ਤੇ ਲਾਵਾਂਗੇ, ਤਾਂ ਤੂੰ ਪ੍ਰਧਾਨ ਮੰਤਰੀ ਬਣ ਜਾ, ਤਾਂ ਫਿਰ ਜੋ ਅਸੀਂ ਮੰਗਾਂਗੇ ਉਹ ਦੇਣਾ ਪਊਗਾ। ਉਹਨਾਂ ਦੇ ਬੋਲੇ ਪੈ ਗਿਆ, ਇਹ ਤਾਂ ਕੁਦਰਤੀ ਗੱਲ ਹੈ ਜੀ। ਇਹ ਸੁਣੀ ਹੈ ਕਹਾਣੀ ਮੈਂ ਵੀ। ਚਲੋ, ਫਰਕ ਕੀ ਹੈ ਆਪਣਾ ਸੰਦਰ ਸਾਹਿਬ? ਇੱਕ ਤਾਂ ਮੇਰੇ ਖਿਆਲ ਉੱਧਰ ਕੋਈ ਸਿਕਿਉਰਿਟੀ ਨਹੀਂ ਹੈਗੀ, ਇੱਧਰ ਚਾਹੇ ਜ਼ਮੀਨ ਆ, ਚਾਹੇ ਘਰ ਆ, ਚਾਹੇ ਕੋਈ ਛੋਟੀ ਚੀਜ਼, ਚਾਹੇ ਵੱਡੀ ਆ, ਹਰ ਚੀਜ਼ ਦੀ ਇੰਸ਼ੋਰੈਂਸ ਹੁੰਦੀ ਹੈ। ਇੱਥੇ ਕਾਨੂੰਨ ਆ, ਕਾਨੂੰਨ ਦੇ ਮੁਤਾਬਕ ਇੰਸ਼ੋਰੈਂਸ ਆ, ਸਭ ਕੁਛ ਆ। ਇੱਥੇ ਦਾ ਢਾਂਚਾ ਜਿਹੜਾ ਬਣ ਚੁੱਕਾ ਆਲਰੇਡੀ ਬਹੁਤ ਵਧੀਆ, ਉੱਥੇ ਅਜੇ ਬਹੁਤ ਸਮਾਂ ਲੱਗਣਾ, ਬਹੁਤ ਸਮਾਂ ਲੱਗਣਾ ਜੀ, ਬਹੁਤ ਸਮਾਂ। ਹਜੇ ਤਾਂ ਹੁਣ ਤਾਂ ਬੜਾ ਬੁਰਾ ਹਾਲ। ਚਲੋ, ਬਹੁਤ ਮਿਹਰਬਾਨੀ, ਬਹੁਤ ਬੁਰਾ ਹਾਲ, ਕਾਲ ਕਰਨ ਵਾਸਤੇ ਤੁਹਾਡਾ ਬਹੁਤ ਧੰਨਵਾਦ ਜੀ। ਓਕੇ ਜੀ, ਮਿਹਰਬਾਨੀ। ਹੈਲੋ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਆਉਂਦੇ ਹੋ। ਮਨਜੀਤ ਸਿੰਘ ਜੀ, ਕੀ ਵਿਚਾਰ ਨੇ ਜੀ, ਕਿੱਥੇ ਫਰਕ ਹੈ, ਕਿੱਥੇ ਕਿਸੇ ਸਾਡੇ ਵਿੱਚ ਵੀ ਫਰਕ ਹੈਗਾ, ਜਾਨੀ ਕਿ ਕਿਸਾਨਾਂ ਦੇ ਵਿੱਚ ਵੀ ਜਾਂ ਸਰਕਾਰਾਂ ਵਿੱਚ ਹੀ ਆ? ਬਹੁਤ ਕੁਛ ਫਰਕ ਹੈ। ਹੁਣ ਦੇਖੋ, ਗੁਜਰਾਤ 'ਚ ਮਾੜੇ ਆ, ਉਹ ਤੂਫਾਨ ਆਇਆ, ਹੁਣ ਹਜ਼ਾਰ ਕਰੋੜ ਰੁਪਈਆ ਉਹਨੂੰ ਦੇ ਦਿੱਤਾ ਹੇਠ। ਇੱਕ ਤਾਂ ਇਹ ਜਿਹੜੀ ਪਾਰਸ਼ੈਲਿਟੀ ਹੈਗੀ ਆ, ਵੱਖਵਾਦ ਰੱਖਣਾ ਪੰਜਾਬ ਨੂੰ, ਬਿਲਕੁਲ ਪੰਜਾਬ ਨੂੰ ਵੈਸੇ ਸ਼ੁਰੂ ਤੋਂ ਹੀ ਇਹਨਾਂ ਨੇ ਤਾਂ ਕਦੇ ਚੰਗੀ ਨਜ਼ਰ ਨਾਲ ਦੇਖਿਆ ਹੀ ਨਹੀਂ। ਸਾਰੀ ਆਪਣੀ ਇੱਕੋ ਟੁਗੈਦਰ, ਸੱਚੇ ਸਾਡੇ ਪਾਰਟੀਆਂ ਇਕੱਠੀਆਂ ਹੋ ਜਾਣ, ਮੋਦੀ ਰਾਜ ਨਾ ਪਾਵੇ, ਕਾਨੂੰਨ ਕਿਉਂ ਕੈਂਸਲ ਕਰਦੇ ਆ। ਹੁਣ ਆਪਣੇ ਉੱਥੇ ਪਾਰਟੀਆਂ ਇੰਨੀਆਂ ਬੜੀਆਂ ਫਿਰਦੀਆਂ, ਕੋਈ ਕਿਸੇ ਨੂੰ ਕੇਅਰ ਨੀ, ਬੰਦੇ ਮਰੀ ਜਾਣ, ਇਹ ਕੋਈ ਸੈਂਸ ਥੋੜੋ ਬਣਦੀ ਆ। ਬਿਲਕੁਲ ਜੀ, ਬਿਲਕੁਲ। ਚਲੋ, ਮਿਹਰਬਾਨੀ ਜੀ, ਬਹੁਤ ਮਨਜੀਤ ਸਿੰਘ ਜੀ, ਬਹੁਤ ਮਿਹਰਬਾਨੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ। ਸਰਦਾਰ ਸੁਰਿੰਦਰ ਸਿੰਘ ਜੀ, ਸਿੰਘ ਜੱਗੀ ਕੀ ਹਾਲ ਚਾਲ ਜੀ? ਬਹੁਤ ਕਿਰਪਾ ਜੀ, ਕਿਰਪਾ, ਤੁਸੀਂ ਸੁਣਾਓ। ਹਾਂਜੀ, ਕੀ ਵਿਚਾਰ ਨੇ? ਕਿਰਪਾ ਜੀ, ਅੱਜ ਗੱਲ ਕਰਕੇ ਆਏ, ਮਤਲਬ ਮੈਂ ਥੋੜੀ ਜਿਹੀ ਮੈਂ ਚਲੋ ਗੱਲ ਕਰ ਲੈਣੇ।
ਅੱਜ ਅਸੀਂ ਇੱਕ ਇੱਥੇ ਹੋਈ ਜੀ ਗਰਾਊਂਡ ਬ੍ਰੇਕਿੰਗ ਜਿਹਨੂੰ ਆਪਾਂ ਨੀਂਹ ਪੱਥਰ ਕਹਿ ਦਿੰਦੇ ਹਾਂ, ਰਾਜ ਕਾਹਲੋਂ ਐਗਰੀਕਲਚਰ ਐਂਡ ਟੈਕਨੀਕਲ ਕੰਪਲੈਕਸ ਦਾ ਮਰਸਡ ਕਾਲਜ ਦੇ ਵਿੱਚ। ਅੱਛਾ ਜੀ। ਅਤੇ ਕਾਹਲੋਂ ਸਾਹਿਬ ਦੇ ਨਾਂ 'ਤੇ ਉਹ ਕੰਪਲੈਕਸ ਤਾਂ ਬਣਾਇਆ ਗਿਆ ਕਿ ਉਹਨਾਂ ਨੇ ਉਹਨਾਂ ਨੂੰ $5,50,000 ਡੋਨੇਟ ਕੀਤਾ। ਵਾਹ ਜੀ ਵਾਹ, ਪੰਜਾਬੀ ਨੇ ਸਾਡੇ, ਦੇਖੋ। ਵਾਹ ਜੀ ਵਾਹ। ਅਤੇ ਐਗਰੀਕਲਚਰ ਖੇਤੀਬਾੜੀ ਦੀ ਕਰਕੇ ਉਹ ਕਹਿੰਦੇ ਵੀ ਮੈਂ ਅੱਜ ਅਸੀਂ ਕੀਤੀ ਇੰਟਰਵਿਊ, ਉਹ ਦਿਖਾਵਾਂਗੇ ਵੀ ਕਿਉਂ। ਉਹ ਕਹਿੰਦੇ ਵੀ ਮੈਂ ਖੇਤੀਬਾੜੀ ਆਪ ਕਰਦਾ, ਇੰਡੀਆ ਵੀ ਖੇਤੀਬਾੜੀ ਕਰਦੇ ਸੀ, ਅਤੇ ਖੇਤੀਬਾੜੀ ਨਾਲ ਮੈਂ ਚਾਹੁੰਦੀ ਹਾਂ ਲੋਕ ਸਿੱਖ ਕੇ ਇੱਥੋਂ ਦੇ ਜਿਹੜੇ ਖੇਤੀਬਾੜੀ ਉਹ ਆਉਣ ਟੈਕਨੀਕਲ ਤਰੀਕੇ ਨਾਲ, ਕੰਪਿਊਟਰ ਦਾ ਵੀ ਸਾਰਾ ਕੁਛ ਉੱਥੇ ਹੈਗਾ। ਹਾਂ ਜੀ, ਇਹ ਖੇਤੀ ਦਾ ਇੱਥੇ ਉੱਥੇ ਦਾ ਫਰਕ ਬਹੁਤ ਹੈ ਜੀ। ਇੱਕ ਤਾਂ ਇੱਥੇ ਜੱਗੀ ਜਿਹਾ ਲੈਂਡ ਬਹੁਤ ਹੈ ਨਾ ਲੋਕਾਂ ਕੋਲ, ਅਤੇ ਉੱਥੇ ਜਿਵੇਂ ਛੋਟੀ ਛੋਟੀਆਂ ਜ਼ਮੀਨਾਂ, ਛੋਟੇ ਜ਼ਿਮੀਂਦਾਰ ਹੈ, ਵੱਡੇ ਜ਼ਿਮੀਂਦਾਰ ਤਾਂ ਉੱਥੇ ਵੀ ਨਹੀਂ ਘਾਟੇ ਵਿੱਚ, ਉਹ ਵੀ ਨਜ਼ਾਰੇ ਲੁੱਟਦੇ ਆ। ਦੂਜਾ ਇੱਥੇ ਅਨਸ਼ੋਰ ਹੈਗੀ ਆ, ਤੀਜਾ ਇੱਥੇ ਕਰਾਪਸ਼ਨ ਹੈ ਨਹੀਂ, ਉੱਥੇ ਕਰਾਪਸ਼ਨ ਬਹੁਤ ਹੈ ਹੈ ਨਾ, ਅਤੇ ਮਾੜਾ ਤਾਂ ਮਰ ਜਾਂਦਾ ਵਿਚਾਰਾ। ਇੱਕੋ ਸਪਰੇਆਂ ਸਪਰੂਆਂ, ਨਕਲੀ ਬਹੁਤ ਸਮਾਨ ਮਿਲਦਾ, ਇੱਥੇ ਕੋਈ ਨਕਲੀ ਸਮਾਨ ਨਹੀਂ ਮਿਲਦਾ। ਸਾਰੀਆਂ ਚੀਜ਼ਾਂ ਹੈਗੀਆਂ ਨੇ। ਹੁਣ ਕਿਸਾਨ ਨੇ ਲੋਨ ਲੈਣਾ ਅਤੇ ਉਹਨੂੰ ਪਹਿਲਾਂ ਹੀ ਜੇ ਹੁਣ 20 ਲੱਖ ਦਾ ਲੋਨ ਹੈ ਤਾਂ 5 ਲੱਖ ਤਾਂ ਪਹਿਲਾਂ ਹੀ ਉਹਦਾ ਲੋਨ ਮਿਲਣ ਤੋਂ ਪਹਿਲਾਂ ਪਹਿਲਾਂ ਲੱਗ ਜਾਂਦਾ। ਇੱਥੇ ਲੋਨ ਦਾ ਬੜਾ ਸਿਸਟਮ ਵਧੀਆ, ਮਤਲਬ ਜਿਹਦਾ ਕੰਮ ਚੱਲਿਆ ਉਹ ਤਾਂ। ਬਾਕੀ ਇੱਥੇ ਜ਼ਮੀਨਾਂ ਬਹੁਤ ਜ਼ਿਆਦੀਆਂ ਜੀ, ਹੁਣ ਕਈ ਕੰਪਨੀਆਂ ਜਿਹਨਾਂ ਕੋਲ 35,000-35,000 ਟਰੱਕ ਹੈ, ਉਹ ਕਹਿੰਦੇ 1 ਰੁਪਈਆ ਵੀ ਸਾਨੂੰ ਰੋਜ਼ ਡਾਲਰ ਟਰੱਕ ਦੇਵੇ ਤਾਂ ਸਾਡਾ ਤਾਂ 35,000 ਹੋ ਗਿਆ ਰੋਜ਼ ਦਾ। ਅਤੇ ਕਿ ਉਹ ਕਹਿੰਦੇ ਹੁੰਦੇ ਨਾ ਕੀ ਗੰਜੀ ਨੇ ਨਹਾਉਣਾ ਅਤੇ ਕੀ ਉਹਨੂੰ ਵਿਚਾਰੀ ਨੇ ਸਿਰ ਪਾਉਣਾ, ਉਹ ਕੰਮ ਹੈ ਵੀ ਉਹ ਜ਼ਮੀਨਾਂ, ਸਾਡੇ ਲੈਂਡ ਬਹੁਤ ਥੋੜ੍ਹੀ ਹੈ, ਜੇ ਵੱਡੀ ਲੈਂਡ ਉੱਥੇ ਬੜੇ ਜ਼ਿਮੀਂਦਾਰ ਉੱਥੇ ਵੀ ਕਾਮਯਾਬ ਆ, ਮਾੜੇ ਤਾਂ ਨਹੀਂ। ਬਿਲਕੁਲ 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 ਸਹੀ ਗੱਲ। ਜਿਹਨਾਂ ਕੋਲ 100-100 ਖੇਤ ਜਾਂ 50-50 ਖੇਤ ਆ, ਉੱਥੇ ਵੀ ਉਹਨਾਂ ਦੇ ਬੜੇ ਦਾਰੇ ਨਿਆਰੇ ਆ, ਉਹ ਮਰਦਾ ਤਾਂ ਮਰ। ਦੇਖੋ ਉਹ ਕਹਾਵਤ ਹੈ ਵੀ ਛੁਰੀ 'ਤੇ ਖਰਬੂਜਾ ਡਿੱਗੇ ਤਾਂ ਵੀ ਖਰਬੂਜੇ ਨੇ ਵੱਢ ਹੋਣਾ, ਛੁਰੀ ਖਰਬੂਜੇ 'ਤੇ ਡਿੱਗੇ ਤਾਂ ਵੀ ਖਰਬੂਜੇ ਨੇ ਵੱਢ ਹੋਣਾ। ਜਿਹੜਾ ਮੀਡੀਅਮ ਕਿਸਾਨ ਹੈਗਾ, ਮਿਡਲ ਤਬਕੇ ਦਾ ਜਾਂ ਲੋਅਰ ਲੈਵਲ ਤਬਕੇ ਦਾ, ਉਹਨਾਂ ਨੂੰ। ਹਾਂ, ਦੂਜਾ ਸਾਡੇ ਥੋੜਾ ਜਿਹਾ ਫੁਕਰ ਪੁਣਾ ਵੀ ਸਾਡੇ 'ਚ ਹੈਗਾ, ਇਹ ਵੀ ਮੰਨਣਾ ਪਊਗਾ। ਅੱਛਾ ਜੀ। ਵੀ ਅਸੀਂ ਜੇ 4 ਪੈਸੇ ਆ ਜਾਣੇ ਫੁਕਰ ਪੁਰਜਾ, ਹੁਣ ਹਾਲੇ ਕਿੰਨੇ ਕਿੰਨੇ ਵਧਾਇਓ, ਕਿਤੇ ਵੱਧ ਵੱਧ ਕੇ ਲਈ ਜਾਂਦੇ, ਜਾਂ ਕੁਛ ਨਹੀਂ ਬਚਦਾ ਤੁਸੀਂ ਨਾ ਹਾਲੇ ਵਧਾਓ ਇੰਨੇ। ਸਾਡੀ ਜਿਹੜੀ ਜ਼ਮੀਨ ਵਾਲਾ ਚੌਰ ਤੋਂ ਜਲੰਧਰ ਨੇ ਬੜੀ ਟੌਪ ਦੀ ਹੋਈ ਨਾ, ਤੁਹਾਡਾ ਏਰੀਏ ਵਿੱਚ ਆ ਜਾਂਦਾ ਆ, ਇੱਥੇ 30-35,000 ਹਾਲਾ ਹੈ, ਮਾਲ ਵਿੱਚ 70-70,000 ਹਾਲਾ, 65-65,000 ਉੱਪਰ ਦੀ ਚੜ੍ਹ ਚੜ੍ਹ ਲਈ ਜਾਂਦੀ ਹੈ। ਹਾਲਾ ਕੀ ਆਪਣਾ ਸੁਰਿੰਦਰ ਸਿੰਘ ਜੀ, ਕਿਰਾਇਆ ਜਿੱਦਾਂ ਜ਼ਮੀਨ ਦਾ ਕਿਰਾਇਆ, ਠੇਕਾ? ਹਾਂ, ਸਾਲ ਦਾ ਕਿਰਾਇਆ ਜਿੱਦਾਂ 70,000 ਹੈ, ਖੇਤ ਦਾ ਸਾਢੇ ਸਾਰਾ 35,000 ਆ। ਹਾਂ, ਠੇਕਾ ਜਿਹਨੂੰ ਅਸੀਂ ਕਹਿੰਦੇ। ਠੀਕ ਹੈ, ਠੀਕ ਹੈ। ਹਾਂਜੀ, ਠੇਕਾ ਜਿਹਨੂੰ ਕਹਿੰਦੇ। ਹਾਂ ਜੀ, ਠੀਕ ਹੈ, ਠੀਕ ਹੈ। ਅਤੇ ਉਹ ਫਿਰ ਟਰੈਕਟਰ ਬੜੇ ਆ, ਜਿੱਦਾਂ ਹੁਣ ਜੇ ਇੱਕ ਟਰੈਕਟਰ 100 ਖੇਤ ਸਾਂਭ ਸਕਦਾ, ਉੱਥੇ 100 ਖੇਤ ਮਗਰ 100-100 ਟਰੈਕਟਰ ਫਿਰਦਾ। ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਚਲੋ। ਹਾਂ ਜੀ, ਖਰਚੇ ਜ਼ਿਆਦਾ, ਲੈਂਡ ਥੋੜ੍ਹੀ ਆ ਅਤੇ ਸਮਾਨ ਜ਼ਿਆਦਾ। ਇੱਥੇ ਜਿੱਦਾਂ ਹੁਣ ਜਿਹੜੇ ਬੜੇ ਬੜੇ ਜ਼ਿਮੀਂਦਾਰ 1,000-1,500 ਏਕੜ ਤੋਂ, ਇੱਥੇ ਮਤਲਬ 100 ਖੇਤ ਵਾਲੇ ਤਾਂ ਜ਼ਿਮੀਂਦਾਰ ਹੀ ਨਹੀਂ ਸਮਝਦੇ। ਬਿਲਕੁਲ ਬਿਲਕੁਲ। ਹਾਂਜੀ, ਮਾੜੇ ਨੂੰ ਤਾਂ। ਹਾਂਜੀ ਜੀ, ਅਤੇ ਫਰਕ ਤਾਂ ਇੱਥੇ ਵੀ ਹੈਗਾ, ਪਰ ਇੱਥੇ ਚੋਰਸ਼ਾਂ ਹੈਗੀਆਂ, ਬਾਕੀ ਹੀਰਾ ਫੇਰੀ ਨਹੀਂ ਹੈ। ਇਸ ਕਰਕੇ ਸੁੱਚੇ ਸੁੱਚੇ ਮੁਲਕ ਆ, ਕਾਮਯਾਬ ਹੈ ਜੀ ਇੱਥੇ। ਜੀ, ਚਲੋ, ਬਹੁਤ ਮਿਹਰਬਾਨੀ ਸੁਰਿੰਦਰ ਸਿੰਘ ਜੀ ਤੁਹਾਡੀ। ਧੰਨਵਾਦ ਜੀ ਕਾਲ ਕਰਨ ਵਾਸਤੇ, ਤੁਹਾਡਾ ਬਹੁਤ ਧੰਨਵਾਦ। ਨਾਲ ਦੀ ਨਾਲ ਇੱਕ ਬ੍ਰੇਕ ਦਾ ਸਮਾਂ ਜਿਹੜਾ ਹੋ ਗਿਆ, ਗੱਲ ਤਾਂ ਮੁੱਕਦੀ ਆ ਕਿ ਉੱਥੇ ਹੀ ਕਹਿੰਦੇ ਵੀ ਕਹਿੰਦੇ ਡੁੱਬੀ ਤਾਂ ਜਦ ਸਾਹ ਨਾ ਆਇਆ, ਇਹ ਵੀ ਇੱਕ ਕਹਾਵਤਾਂ ਜਿਹੜੀਆਂ ਬਣੀਆਂ, ਐਵੇਂ ਨਹੀਂ ਬਣੀਆਂ। ਅਤੇ ਭਾਰਤ ਦੀ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ, ਉੱਥੇ ਵਾਕਿਆ ਹੀ ਜਿਵੇਂ ਇਹਨਾਂ ਨੇ ਗੱਲ ਕੀਤੀ ਆ, ਵੱਡੇ ਕਿਸਾਨ ਜਿਹੜੇ ਨੇ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ, ਉਹਨਾਂ ਦੀ ਤਾਂ ਸਰਕਾਰੀ ਦਰਬਾਰੇ, ਮੁੱਖ ਦੀ ਗੱਲ ਤਾਂ ਇਹ ਸਰਕਾਰੀ ਦਰਬਾਰੇ ਬਹੁਤ ਚੱਲਦੀ ਹੈ, ਤਾਂ ਉਹ ਆਪਣੇ ਫਾਇਦੇ ਲੈ ਜਾਂਦੇ ਨੇ। ਆਮ ਲੋਕ ਜਿਹੜੇ ਹੈਗੇ ਨੇ ਉਹ ਉਹਨਾਂ ਫਾਇਦਿਆਂ ਤੋਂ ਵਾਂਝੇ ਰਹਿ ਜਾਂਦੇ, ਇਹੀ ਕਾਰਨ ਹੈ ਕਿ ਆਮ ਲੋਕ ਉੱਥੇ ਅੱਗੇ ਨਹੀਂ ਆ ਰਹੇ। ਇੱਕ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੋਵਾਂਗੇ, ਦੇਖਦੇ ਰਹੋ ਦੱਸ ਪੰਜਾਬੀ ਜੀ। ਥੋੜ੍ਹਾ ਸਮਾਂ ਹੈਗਾ, ਕਦੀ ਕਾਲ ਅਸੀਂ ਜ਼ਰੂਰ ਲਵਾਂਗੇ, ਪਰ ਉਸ ਤੋਂ ਪਹਿਲਾਂ ਇਨਫੋਰਮੇਸ਼ਨ ਜਿਹੜੀ ਤੁਹਾਨੂੰ ਸਾਂਝੀ ਕਰਨੀ ਚਾਹੁੰਦੇ, ਜਿਹੜੀ ਸਵੇਰੇ ਗੋਲੀਕਾਂਡ ਹੋਇਆ ਸੈਨੋਜ਼ੇ ਦੇ ਵਿੱਚ ਬਾਠ ਸਟੇਸ਼ਨ ਦੇ ਉੱਪਰ, ਅਤੇ ਉਹਦੇ 'ਚੋਂ ਇੱਕ ਜਿਹੜੀ ਸਾਡੇ ਕੋਲ ਜਾਣਕਾਰੀ ਪਹੁੰਚੀ ਹੈ, ਪੰਜਾਬੀ 36 ਸਾਲਾ ਪੰਜਾਬੀ ਗੱਭਰੂ ਸੀਗਾ ਤਪਤੇਜ ਦੀਪ ਸਿੰਘ, ਉਹਦੀ ਉਹਦੇ 'ਚ ਮੌਤ ਹੋਈ ਹੈ। ਹੋਰ ਜਾਣਕਾਰੀ ਜਿਹੜੀ ਕੋਈ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ, ਬੜੇ ਦੁੱਖ ਦੀ ਗੱਲ ਹੈ। ਅਤੇ ਚਲੋ, ਕਦੀ ਕਾਲ ਲੈ ਕੇ ਅਤੇ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਣੇ ਰਹੋ ਸਰਦਾਰ ਗੁਰਮੇਲ ਸਿੰਘ ਦੀ ਧੀਰ ਸਾਹਿਬ। ਹਾਂਜੀ, ਸਰਦਾਰ ਜਗਤਾਰ ਸਿੰਘ ਜੀ, ਸਤਿ ਸ਼੍ਰੀ ਅਕਾਲ, ਅਤੇ ਸਾਰੇ ਭੈਣਾਂ ਭਰਾਵਾਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਜੀ। ਹਾਂਜੀ, ਦੇਖੋ ਜੀ, ਅੱਜ 6 ਮਹੀਨੇ ਹੋ ਗਏ ਜੀ ਉਹਨਾਂ ਬਹਾਦਰ ਕਿਸਾਨਾਂ ਨੂੰ ਤੇ ਮਜ਼ਦੂਰਾਂ ਨੂੰ ਉੱਥੇ ਬਾਰਡਰ ਤੇ ਬੈਠਿਆਂ ਜੀ। ਪਹਿਲਾਂ ਤਾਂ ਮੈਂ ਉਹਨਾਂ ਸਾਰਿਆਂ ਨੂੰ ਆਪਣੇ ਵੱਲੋਂ ਸਲਾਮ ਕਰਦਾ, ਉਹਨਾਂ ਨੂੰ ਮੈਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਉਹਨਾਂ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਜਿਹੜੇ ਸ਼ਹੀਦ ਹੋ ਚੁੱਕੇ ਨੇ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ,
ਤੇ ਅੱਗੇ ਤੋਂ ਕਿਸਾਨਾਂ ਨੂੰ ਹੋਰ ਵੀ ਤਾਕਤ ਬਖਸ਼ੇ ਵਾਹਿਗੁਰੂ ਕਿ ਤਾਂ ਕਿ ਉਹ ਫਤਿਹ ਦੇ ਡਾਂਕੇ ਵਜਾ ਕੇ ਬਸ ਆਪਣੇ ਘਰਾਂ ਨੂੰ ਜਾਣ। ਔਰ ਮੇਰੀ ਪੂਰੀ ਉਮੀਦ ਆ ਹੋਰ ਭੈਣਾਂ ਭਰਾਵਾਂ ਦੀ ਤਰ੍ਹਾਂ ਕਿ ਉਹ ਜਾਣਗੇ ਜ਼ਰੂਰ। ਹੁਣ ਦੇਖੋ ਸਾਡੇ ਗੁਰੂ ਸਾਹਿਬ ਨੇ ਦੋ ਕਿਸਮ ਦੇ ਮਨੁੱਖ ਦੱਸੇ ਨੇ, ਇੱਕ ਇੱਕ ਗੁਰਮੁਖ ਇੱਕ ਮਨਮੁਖ। ਗੁਰਮੁਖ ਉਹ ਹੁੰਦਾ ਗੁਰੂ ਦੀ ਗੱਲ ਮੰਨਣ ਵਾਲਾ, ਪਬਲਿਕ ਦੀ ਗੱਲ ਮੰਨਣ ਵਾਲਾ, ਸੰਗਤ ਦੀ ਗੱਲ ਮੰਨਣ ਵਾਲਾ। ਮਨਮੁਖ ਉਹ ਹੁੰਦਾ ਮਨ ਕੀ ਬਾਤ, ਮੋਦੀ ਵਰਗਾ ਇਹ ਸਭ ਤੋਂ ਭੈੜਾ ਇਨਸਾਨ ਹੁੰਦਾ, ਸਭ ਤੋਂ ਭੈੜਾ ਮਨਮੁਖ। ਤੇ ਗੁਰਬਾਣੀ ਵਿੱਚ ਵੀ ਲਿਖਿਆ ਹੋਇਆ ਮਨਮੁਖ ਮੂਰਖ ਬੰਦਾ ਹੁੰਦਾ ਹੈ ਜਿਹੜਾ ਕਿਸੇ ਦੀ ਗੱਲ ਨਹੀਂ ਸੁਣਦਾ। ਬਿਲਕੁਲ ਸਹੀ। ਸੋ ਇਹ ਤਾਂ ਪਹਿਲਾਂ ਵੀ ਦੱਸ ਕੇ ਗਏ ਨੇ ਆਪਣੇ ਭਾਈ ਸਾਹਿਬ, ਇਹਨਾਂ ਦੀ ਬਕਾਇਦਾ ਗੱਲ ਚੁੱਪ ਹੋਈ ਹੋਈ ਆ ਕਾਰਪੋਰੇਟ ਘਰਾਣਿਆਂ ਦੇ ਨਾਲ, ਅੰਬਾਨੀ ਅਡਾਨੀਆਂ ਨਾਲ। ਪਰ ਇਸ ਚੀਜ਼ ਦਾ ਦੇਖੋ ਨਜ਼ਰੀ ਜੀ, ਜੋ ਕੋਈ ਚੀਜ਼ ਸ਼ੁਰੂ ਹੋਈ ਹੈ ਨਾ ਉਹਦਾ ਅੰਤ ਹੈ ਜੀ। ਬਿਲਕੁਲ ਇਹ ਗੱਲ ਨਹੀਂ ਹੈ, ਅੰਤ ਹੈ, ਅੰਤ ਇਹਦਾ ਵੀ ਹੋਣਾ ਔਰ ਅੰਤ ਇਹਦਾ ਬੜਾ ਬੁਰਾ ਹੋਣਾ, ਇਹ ਤੁਸੀਂ ਦੇਖ ਲੈਣਾ ਜੀ। ਜੀ ਏਦਾਂ ਨਹੀਂ ਹੋਣਾ ਵੀ ਡਾਕਟਰ ਮਨਮੋਹਨ ਸਿੰਘ ਦੀ ਤਰ੍ਹਾਂ ਉਹ ਚਲੇ ਗਏ ਚੁੱਪ ਕਰਕੇ, ਏਦਾਂ ਨਹੀਂ ਹੋਣਾ। ਇਹਦਾ ਅੰਤ ਬਹੁਤ ਬੁਰਾ ਹੋਊ ਤੇ ਸਾਨੂੰ ਆਪਣੇ ਹੌਸਲੇ ਬੁਲੰਦ ਰੱਖਣੇ ਚਾਹੀਦੇ ਨੇ। ਹੁਣ ਤੁਸੀਂ ਜ਼ਮੀਨਾਂ ਦੀ ਗੱਲ ਕੀਤੀ ਹੈ ਜੀ, ਦੇਖੋ ਪੰਜਾਬ ਦੇ ਵਿੱਚ ਜ਼ਮੀਨਾਂ ਕਿੰਨੀਆਂ ਨੇ, 1 ਏਕੜ 2 ਏਕੜ ਜੀ। ਬਿਲਕੁਲ ਇੱਥੇ ਤਾਂ ਅੱਗੇ ਵੀ ਆਪਾਂ ਗੱਲ ਕੀਤੀ ਆ, ਹਜ਼ਾਰਾਂ ਏਕੜਾਂ ਨੇ। ਬਿਲਕੁਲ ਹਜ਼ਾਰਾਂ ਜੀ, ਇੱਕ ਕਿਸਾਨ ਕੋਲ ਹਜ਼ਾਰਾਂ ਦੇ 500,000 ਏਕੜ ਨਹੀਂ, ਹਜ਼ਾਰਾਂ ਵੀ 10-10, 20-20 ਹਜ਼ਾਰ ਹੈ। ਚਲੋ ਹਾਂਜੀ, ਇਹੀ ਫਰਕ ਹੈਗਾ ਜੀ। ਧੀਰ ਸਾਹਿਬ ਬਿਲਕੁਲ ਤੁਹਾਡੀ ਗੱਲ ਸਹੀ ਹੈ ਤੇ ਤੁਹਾਡਾ ਬਹੁਤ ਧੰਨਵਾਦ ਜੀ। ਪ੍ਰੋਗਰਾਮ ਦਾ ਸਮਾਂ ਸਾਡਾ ਖਤਮ ਹੋ ਗਿਆ ਜੀ, ਥੈਂਕ ਯੂ ਵੈਰੀ ਮਚ, ਮਿਹਰਬਾਨੀ ਜੀ। ਉਮੀਦ ਕਰਦਾ ਜੀ ਪ੍ਰੋਗਰਾਮ ਤੁਹਾਨੂੰ ਅੱਜ ਦਾ ਠੀਕ ਲੱਗਾ ਹੋਏਗਾ। ਕੋਈ ਵੀ ਜਾਣਕਾਰੀ ਚਾਹੁੰਦੇ ਹੋ, ਗੱਲਬਾਤ ਕਰਨੀ ਚਾਹੁੰਦੇ ਹੋ, ਕੋਈ ਐਡ ਵਗੈਰਾ, ਕੋਈ ਈਵੈਂਟ, ਕੋਈ ਪ੍ਰੋਗਰਾਮ ਵਗੈਰਾ ਹੈਗਾ ਤਾਂ ਜ਼ਰੂਰ ਈਮੇਲ ਕਰੋ jaggi@justbroadcasting.com ਜਾਂ ਫਿਰ info@justbroadcasting.com। ਫੇਸਬੁੱਕ, ਟਵਿੱਟਰ ਤੋਂ ਇਲਾਵਾ ਵਟਸਐਪ ਨੰਬਰ ਹੈਗਾ ਸਾਡਾ, ਅਤੇ ਨਾਲ ਦੇ ਨਾਲ ਮੇਰਾ ਸੈੱਲ ਨੰਬਰ ਤਕਰੀਬਨ ਸਾਰਿਆਂ ਕੋਲ ਹੈਗਾ, 209-450-3362। ਕਿਤੇ ਵੀ ਸੰਪਰਕ ਕਰ ਸਕਦੇ ਹੋ। ਅਖੀਰ ਦੇ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਖੁਸ਼ ਰਹੋ, ਖੁਸ਼ ਰੱਖੋ, ਰੱਬ ਰਾਖਾ, ਜੀਵੇ ਪੰਜਾਬ, ਜੀਵੇ ਪੰਜਾਬੀ, ਨਾਨਕ ਨਾਮ, ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।